पता कि बहुत ही खप खुप मैनू चंगी नहीं लग रही। मैं तुहानू सही दसा ही हा हा भांड पौना जुगतां नहीं, तमीज दे दायरे च रहना मैं भी, इन्हां ने भी ते तुसी भी। सुकून नाल गल करनी है, अस्सलाम वालेकुम उच्ची आवाज़ च गल नहीं करनी, सिर पीड़ना मेरी होवे, मेरी रात सारी मेरी तबीयत खराब रही है, मैं हॉस्पिटल रहा हूँ सिर्फ इस किच की वजह। सर एक रिक्वेस्ट यार, अभी मेरी बात ख़त्म नहीं हुई, यही प्रॉब्लम है, यही चीज़ मुझे जीने नहीं दे रही, यही चीज़ मुझे एंजाइटी डिप्रेशन में लेके जाती एक है। रिक्वेस्ट, बकवास बंद कर, मैं उसे रोक रहा हूँ। छोटी जी सुन लेना, तू भी बोलना, तू रह गया, तू भी बोलना। एक नहीं नहीं कुछ कह दे, चौकटा तो पूरा हो, कह दे, बात जारी रख। ये हद है, देख ले, अभी मेरी बात ख़त्म नहीं हुई, ये दरमियान में बोल पड़ते। यहाँ पे कोई वो एंकर बैठा होता ना जो मशहूर है कि ये बहुत बदतमीज है, उन्होंने चंडा मारनी है सीधे। बात ये है कि मैं उकताहट की आखिरी मंजिल पे पहुंच चुका हूं, मैं शशोपन में गिर गया हूं, मैं अल्तमास के चक्कर में ऐसे शपशपे कर रहा हूं कि मेरी जिंदगी अफसाना निगार की तरह हो गई। और बात यह है कि अब मैं इसको मजीद बर्दाश्त कुव्वत नहीं कर सकता। सबसे ज्यादा जो मुझे जहनी टॉर्चर करता है वो ये शख्स है। वेरी गुड, कहता कुछ नहीं है लेकिन बर्बादी के दहाने तक मुझे लेके चला गया। अब मैं ना आगे जोगा ना पीछे जोगा, और उसके बाद जो सबसे ज्यादा मध्यम कोमल सुरों में बगैरती से मुझे आशनाई करवाता है वो ये है शख्स, ये शख्स है। ये देखने में आपको लगेगा कि ऐसे ऐसे, वो भी उस्ताद जी साजी, लेकिन अंदरूनी ये मुझे लेके डूब रहे हैं और मैं धसता जा रहा हूं पानी के अंदर, इस दलदल में, इस दलदल, ठीक है। और उसके बाद जो के शक्ल सूरत से लगता है कि बड़ा शरीफ है, भोला है, लेकिन अंदर से एक शिमरे तसलसल है, वो ये है, वो ये है, ये शख्स है। और चौथा जो जिसको भी आए हुए जुमा जुमा एक दिन हुआ है सिर्फ, वो ये शख्स है। आज मैं हर हद पार करके इनकी, इन सब का आपको मैं चेहरा आपके सामने नंगा कर दूंगा, इनको मैं बेनकाब कर दूंगा। और बात यह है नादरीन, सीधी बात मैं आपको बताऊं, ये मेरी कोई बात नहीं मानते, कोई बात नहीं मानते, छोटी छोटी बातों पे मुझे ये तंग करते हैं, ये गलूवत इस्तेमाल करते हैं। देख लो तुम्हारी वजह दूर फिटे मुझे कहा था गुलूवत। ये गलूवत के पैमाना, एक जो पैमा लबरेज आखिरी हद होती है चुंज टैप, वहां पे ये पहुंच गए नुक्कर पे। ये बेगैरती के केटू हैं, ये बदतमीजी के मौन एवरेस्ट हैं, ये जाहलियत के बुर्ज खलीफा हैं, ये नाफरमानी का घंटे घर हैं। वाह वाह, आप इनको समझ नहीं सकते, मैं इनको समझ गया हूं, लेकिन अब पछताए क्या हुए जब चिड़िया खेत में बढ़ के उड़ गई हैं। आई एम प्राउड ऑफ यू फरीद। एक साथ इतनी सबसे ज्यादा ये शख्स मुझे ज़हनी टॉर्चर करता है। ऐसे ही ऐसे ये चवलों का यादगार है, इसकी वजह से मैं पेशेंट हो गया हूं। ऐसे ही ओ यार, करता क्या है, कुछ भी नहीं करता है, कुछ भी नहीं। हाँ, कुछ करता क्या है, कुछ भी नहीं करता, कुछ करता क्या है, कुछ भी नहीं करता, और जो करता है मुझे पता नहीं होता, जो मैं कहता हूँ ये करो वो नहीं करता, और वो करता है जो इसने करना होता है। शेर सी, अच्छा ये करने कराने में इसने मुझे मरीज ज़हन बना। ओए तेरी वजह सारे ज़रीर होने, फुफो दे मुंह वाले इधर गल कर, उस्ताद जी की कह रहे। अभी मज़मून बना है, देखो देखो मिठा जी, गल पता की है, दफ्तर च जगह जगह चलूंगियां बन दे, ताजन विच पा के झूठे दियो, ये फिर राजी होंगे, नाल एक अद्धी बिब लाओ, फीडर लाओ, नाल मुझे पानी जे जो ऐसा। लो जी नाजरीन, अभी मैंने जितनी भी बात की है पिछले 5-7 मिनट उसका ये सबूत है कि मैं सही कह रहा हूँ कि नहीं। देख ले, आगे से ये नहीं कहता कि उस्ताद जी हमसे कोई गलती हो गई, हमें माफी दे दे, चुलुंगियां बन रहा है मुझे। इसको चुलुंगियों का कितना शौक है, ये है बदतमीज, कहां कहां चुलुंगी बनोगे, हर चुलुंगी से उस्ताद निकलेगा। आहा वाह वाह उस्ताद जी, क्या बात है, ये शेर नहीं सी गल सी, वैसे उन्होंने कहा तुम कितनी चुलुंगियां बनोगे। अच्छा जी हुण वेखो मिठा जी, सवेरे आके
ਇਹਨਾਂ ਨੇ ਸਲਾਮ ਲਈ ਆ ਯਾਰ, ਸਲਾਮ ਲੈਣ ਦੀ ਇਹਨਾਂ ਨੂੰ ਕੋਈ ਕਦਰ ਨਹੀਂ ਹੈਗੀ। ਮੈਂ ਸਲਾਮ ਲਈ, ਓ ਭਾਈ ਮੇਰੀ ਬਾਤ ਸੁਣ, ਸਲਾਮ ਲੈਣੇ ਦਾ ਤਰੀਕਾ ਹੁੰਦਾ ਹੈ ਭਾਈ ਜਾਨ, ਯੇ ਕਿਆ ਤਰੀਕਾ ਹੁੰਦਾ ਹੈ। ਹਾਂ ਗਿਆ ਸੀ ਉਧਰ ਫਿਰ, ਯੇ ਕਿਆ ਮਾਰ ਦੋ ਇਸਕੋ, ਆਪ ਸੇ ਐਸੇ ਕੀਆ ਸਬਕੇ ਸਾਥ, ਯੇ ਹਮਾਰੇ ਪਾਕਿਸਤਾਨ ਮੇਂ 90% ਹੈ ਯੇ ਰੌਲਾ ਕਿ ਬੰਦਾ ਸਲਾਮ ਲੇਤਾ ਹੈ, ਕੱਟਾ ਨਿਕਲਤਾ ਹੈ ਨਾ ਜਬ ਸਲਾਮ ਲੇਤਾ ਹੈ ਬੰਦਾ, थप्पड़ मार के मुंह दूजे पासे लगा दे बंदा इस पासे के जो इस तरह करता है। अब चार बंदों में आए और सुना, मैं तेनों लभदा रहा यार हैं, अब ये इस बंदे को चाहिए मुंह में थप्पड़ मार के कर दे इसको और करके उसे वो पूछे कि भाई क्यों, उसे को भाई सलाम लेनी है ना बंदे के पुत्रों की तरह, सीधी तरह लो, ये हमारा अमलिया है, ये हमारा अमलिया है क्या? अच्छा दूसरी बात, 36 बंदे अगर 10 बंदे 12 बंदे बैठे हैं, एक इस जैसा ना बुखार इंसान आता है और कोई रोटी खा रहा है, कोई चाय पी रहा है और उसके घुटनों में नीचे चाडोज में वड़ वड़ के नीचे जाके आगे उसको आपको मुतासर नहीं करना होगा, ठीक है? ये हमारे अक्सर जो है ना वो होता है, ये बीमारी है। ओ भाई जान, अगर 10 बंदे बैठे हैं तो दूर से कह दीजिए अस्सलाम वालेकुम जी सबको, क्यों ज़हनी टॉर्चर देते हैं मुझे? हिल गए ने रौला, पता की बच्चे वाली हरकतां, बच्चे वाली आदतां। मिठा जी फरीद मैं समझदा उस्ताद जी कुछ, ये तो एंजल है तेरे नाम दा एंड चलन डया यार, यार मेनू भी फसाता, मैं इत्थे तां ही नहीं बैठदा। भाई चुप करके गोली खवाओ, हैं गोली खवा दो ते ओ सपारी दित्ती एक बंदे नूं। मैं कुछ भी नहीं किया, इन्नी खिदमत करदा मेरीयां वी अल्लाह माफ। पाजी खिदमत सुन लो, इन्नू मैं इत्थे क्या पानी पिया मैनू ठंडा, एक बंदे नूं जदों तलखी लगी कहिंदा यार मैनूं ठंडा पानी पिया, किन्नी कु छेती पानी आ जाणा चाहीदा तुहाडे सामने, फौरन आ जाणा। भाई हुण कहिंदे अच्छा ठंडा कि गर्म उस्ताद जी, मैं कहा ठंडा तैनूं कह रहा ठंडा पानी पिया, किन्ना कु ठंडा, फुल ठंडा। उत्थे पूरा साडे परचा होण लग पिया मेरा, पानी मंगण तों बाद मेरे सवाल जवाब शुरू हो गए। फिर जे इहनूं मैं समझाया कि इन्ना ठंडा, तो फिर लै के गया फ्रिज खोली आ, कौला कढ़न लग पिया बर्फ का, भाजी प्यास लगी हो, मैं हुण की करां उथे। भाई मैं बर्फ का कोला कटिया है वीरे, मैं कट के वेख्या कूलर च पानी नहीं है, फिर मैं एजेंसी तो पानी लिया आया है। मोड़े ते चौके हाँ, जे मैं तुहानू वो टूटी वाला दे दिना भी चोहरा हरा घा भी निकल गया, इन्नी देर च मैं बैठा रहा है, फिर बाद चो पेट खराब हो जाता, सो वो भी मेरे ते पैनी सी है। नहीं उन्हें सही किया उस्ताद जी, उन्हें तुहानू ठंडा कौला कढ़िया फिर एजेंसी चो पानी लैके आया जी, हुण तुहानू लूणा जिहा पानी पिला के हुण तुहानू बीमार ते नहीं यार। ते मैं मतलब एक बंदे नूं प्यास लगी हो कहिंदा यार पानी पिया, ज्यादा तो ज्यादा अद्धे मिनट चाहिए जो, मैं 2 घंटे बैठा रहा तो उजेरा परसों मैं दिता ठंडा पानी है, कहते पानी लिया मैं ठंडा लिया के दिता, एक घुट लाया बाद चो रखता, मेरी मर्जी है, है? मैं तुमने पानी ला के दे दिया, मैं एक घुट लाऊं 10 लाऊं मैं ना लाऊं मेरी हेडेक है। 2.5 घंटे बाद पीता, वो गर्म हो गया जेरा अंदर थी ना ठंडा, वो भी गर्म हो गया, तुसी ठंडा ही ना कराओ उस्ताद जी, तुसी तेनू इहदे की तकलीफ आ, फिर ठंडा कातो करा यार तू अगे मेरे, तू मेरे पानी ते नजर रखदा वा, फिर नहीं तू तेरा काम है तू पानी दे के चला जा, मेहनत होंगी बर्फ कढ़नी पैंदी यार, होंदी है ना मेहनत। हाँ जी मैं पी लवां ना पीवां तेरी ते मेहनत हो चुकी है। हाँ जी वो ते तेरी हो गई, फिर उदो ही पिया करो ना, क्यों मेरी मर्जी है सर, इन्ना ना है पर होया करो, छोटियां छोटियां गल्लां तो तुहाडी खिदमत करदे सारे। उस्ताद जी मेरी गल सुनो, ओए तुसी मेरे तो कितें ताबे दूर हो जाओ उस्ताद जी, गल सुनो एक मैं दिमागी तौर ते इन्ना परेशान हां, असीं इत्थे एड्डी मुश्किल दे नाल मेहनत नाल गल्लां करदे हां, साडियां इत्थे गल्लां चलदियां ने, मैं देखदा गल्लां उस सोच भी होंदियां उस सोच होंदियां, ਧੋਖੇ ਨਹੀਂ ਗਾ ਕਿ ਕੋਈ ਕਰ ਰਿਹਾ ਸਾਡੀਆਂ ਗੱਲਾਂ ਚੋਰੀ ਕਰਕੇ ਵੱਡੇ ਵੱਡੇ ਸ਼ੋਅਾਂ 'ਚ, ਉਹ ਧੋਖੇ ਆ ਮਾਮਾ, ਮੰਨੋ ਤਾਂ ਸਹੀ, ਕ੍ਰੈਡਿਟ ਤਾਂ ਦਿਓ। ਇਹ ਤਾਂ ਕਿਤੇ ਲਾਸਟ ਤੱਕ ਟੁੱਟ ਗਿਆ, ਗੱਲ ਇਹ ਆ ਉਹ ਭਾਈ ਮੰਨੋ ਤਾਂ ਸਹੀ ਕਿ ਭਾਅ ਜੀ ਅਸੀਂ ਇਸ ਸ਼ੋਅ ਦੀਆਂ ਇਸ ਬੰਦੇ ਦੀਆਂ ਇਸ ਬੰਦੇ ਦੀਆਂ ਅਸੀਂ ਗੱਲਾਂ ਕਰਦੇ ਹਾਂ, ਕੰਡ ਪਿੱਛੇ ਤੁਸੀਂ ਪਰਦੇਸ ਯਾਰ ਕੋ ਗੱਲ ਰਲਦੀ ਵੀ ਕੰਡ ਪਿੱਛੇ ਪ੍ਰਦੇਸ਼ ਕਹਿੰਦੇ ਨਹੀਂ ਉਹ ਕੰਡ ਕੰਡੋਲੇ ਪ੍ਰਦੇਸ਼ ਹੁੰਦਾ ਵਾ ਕੰਡੋਲੇ ਪ੍ਰਦੇਸ਼। ਉਸਤਾਦ ਜੀ ਕਈ ਬੰਦੇ ਮੰਨਦੇ ਆ ਜਨਮ ਗੱਲ ਆ, ਸਾਡੇ ਨੁੱਕਰ ਤੇ ਇੱਕ ਮੁੰਡਾ ਵਾ ਛੋਟੀ ਜਿਹੀ ਉਹਨੇ ਪੇਟ ਤੇ ਪੈਟਰੋਲ ਲਾਇਆ ਹੁੰਦਾ, ਉਹ ਮੈਂ ਜਿੰਨੀ ਵਾਰੀ ਮਿਲਿਆ ਉਹਨੇ ਕਿਹਾ ਮੈਂ ਜਿੰਨੀਆਂ ਵੀ ਗੱਲਾਂ ਕਰਦਾ ਨਾ ਆਉਂਦੇ ਜਾਂਦੇ ਬੰਦੇ ਨੂੰ ਮੈਂ ਸਾਰੀਆਂ ਉਸਤਾਦ ਜੀ ਦੀਆਂ ਕਰਦਾ, ਪੈਟਰੋਲ ਵਾਲਾ ਸੁਪਰ ਸਟਾਰ ਉਹਨੂੰ ਮੈਂ ਕੀ ਕਰਾਂ ਪੈਟਰੋਲ ਵਾਲੇ ਨੂੰ, ਤੇ ਹੋਰ ਕੀ ਕਰੇ ਵਿਚਾਰਾ, ਹੋਰ ਮੰਨਦੇ ਕੀ ਆ ਨਾ ਉਸਤਾਦ ਜੀ ਮੰਨਣਾ ਚਾਹੀਦਾ। ਮੈਨੂੰ ਯਾਰ ਲੋਕੀ ਭੇਜਦੇ ਨੇ, ਲੋਕੀ ਮੈਨੂੰ ਅੱਜ ਅਸੀਂ ਉਹ ਸ਼ੋਅ ਕੀਤਾ ਸੀ ਉਹ ਰਿਸ਼ਤਿਆਂ ਵਾਲਾ ਜਿਹ 'ਚ ਮੈਂ ਕਿਹਾ ਇਹਨੂੰ ਵੇਖਣ ਗਏ, ਕਿੰਨੀਆਂ ਕਿੰਨੀਆਂ ਅੱਛੀਆਂ ਗੱਲਾਂ ਹੋਈਆਂ, ਉਹ ਗੱਲਾਂ ਵੱਡੇ ਵੱਡੇ ਚੈਨਲਾਂ 'ਤੇ ਹੋ ਰਹੀਆਂ ਨੇ, ਵੱਡੇ ਵੱਡੇ ਆਰਟਿਸਟ ਕਰ ਰਹੇ ਨੇ,
ਉਹ ਯਾਰ ਕਰੋ ਲੇਕਿਨ ਕਦੀ ਕਿਤੇ ਇਹ ਤਾਂ ਮੰਨੋ ਨਾ ਕਿ ਯਾਰ ਅਸੀਂ ਇਹਨਾਂ ਲੋਕਾਂ ਦੀਆਂ ਇਹਨਾਂ ਬੱਚਿਆਂ ਦਾ ਹੱਕ ਤਾਂ ਨਾ ਰੱਖੋ ਕਿੱਦਾਂ ਕ੍ਰੈਡਿਟ ਦੇਣਾ ਉਹ ਜੇ ਤੁਸੀਂ ਕਹਿੰਦੇ ਹੋ ਕੱਖ ਵੀ ਨਹੀਂ ਉਹ ਫਲਾਣਾ ਨੇ ਗੱਲਾਂ ਵੀ ਕਰੀ ਜਾਂਦੇ ਮੁਨਾਫਕਤ ਨਹੀਂ ਤੇ ਭਾਈ ਉਹਨਾਂ ਨੇ ਕਿੱਥੋਂ ਖਾਣਾ ਮੈਨੂੰ ਦੱਸੋ ਨਾ ਤੇ ਘਰੋਂ ਤਿਆਰੀ ਕਰਕੇ ਹੁਣ ਤਿਆਰੀ ਇੱਕ ਅੱਧੀ ਕਿਤੇ ਗੱਲ ਕਰ ਲੈਂਦੇ ਕਿਹੜੀ ਗੱਲ ਆ ਵੈਸੇ ਗੱਲ ਇੱਕ ਹੋਰ ਵੀ ਆ ਤੁਹਾਨੂੰ ਮੈਂ ਦੱਸਾਂ ਜਿੱਥੇ ਜਿਹੜਾ ਮਰਜ਼ੀ ਗੱਲ ਕਰਦਾ ਨਾ ਸਾਡੀ ਵਾਮ ਇੰਨੀ ਐਕਟਿਵ ਆ ਬਹੁਤ ਬਹੁਤ ਆਰਮੀ ਇੱਕ ਸਕਿੰਟ ਚ ਕਹਿੰਦੇ ਇਹ ਜਾਨੀ ਭਾਈ ਦੀ ਗੱਲ ਆ ਇਹ ਫਰੀਦ ਦੀ ਗੱਲ ਆ ਇਹ ਫੈਸਲ ਦਾ ਸ਼ੇਰ ਆ ਫੈਸਲ ਦੇ ਸ਼ੇਰ ਕਿੱਥੇ ਕਿੱਥੇ ਪਹੁੰਚੇ ਨੇ ਉਹ ਜਿਹੜਾ ਬੰਦਾ ਲੇਕਿਨ ਰਹਿੰਦੇ ਹੱਕ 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 ਹੀ ਹੁੰਦਾ ਵਾ ਠੀਕ ਆ ਉਸਤਾਦ ਜੀ ਜਿਵੇਂ ਅੱਛਾ ਗੱਲ ਮੇਰੀ ਗੱਲ ਨਾ ਬਦਲ ਬਗੈਰ ਤੋਂ ਤੁਸੀਂ ਮੇਰਾ ਉਹ ਦਿਮਾਗੀ ਹਾਲ ਕੀਤਾ ਨਾ ਯਾਰ ਇੱਕ ਮਿੰਟ ਤੁਹਾਡਾ ਨਾ ਸ਼ਨਾਖਤੀ ਕਾਰਡ 10-10 ਸਾਲ 15 ਵਾਰੀ ਬਣ ਗਿਆ ਵਾ ਤੁਸੀਂ ਐਡੇ ਪੁਰਾਣੇ ਜੇ ਆ ਬੱਚਿਆਂ ਵਾਲੀਆਂ ਛੋਟੀਆਂ ਛੋਟੀਆਂ ਗੱਲਾਂ ਅੱਜ ਤੋਂ ਮੋਰੀ ਬੰਦ ਕਰਦੇ ਵਾਲ ਲੱਗਣ ਡਈ ਆ ਬੂਹਾ ਘੁੱਟ ਕੇ ਬੰਦ ਕਰੀ ਆ ਮੈਨੂੰ ਡਰ ਲੱਗਣ ਡਿਆ ਵਾ ਆ ਮੇਰੇ ਉੱਤੇ ਰਜ਼ਾਈ ਦੇ ਦੇ ਯਾਰ ਇਹ ਕਿਹੜੀਆਂ ਗੱਲਾਂ ਭਾਈ ਆ ਦੇਖੋ ਆ ਦੇਖੋ ਆ ਬਗੈਰਤੀ ਆ ਗੱਲਾਂ ਕਰਨ ਵਾਲੀਆਂ ਹੈਗੀਆਂ ਮਹਾਨ ਮੇਨ ਆਦਮੀ ਨੂੰ ਉਸਤਾਦ ਜੀ ਨਾਲੇ ਨਾ ਬਿਲਕੁਲ ਕੁਝ 7-8 ਮਿੰਟ ਪਹਿਲੇ ਗੱਲ ਕਹੀ ਦੀ ਤੁਸੀਂ ਬਿਲਕੁਲ ਐਂਡ ਵਾਲੇ ਮਿੰਟ ਚ ਕਹਿੰਦੇ ਆ ਜਦੋਂ ਫਰਿਸ਼ਤਾ ਇੱਥੋਂ ਕੋ ਮੁੜਦਾ ਵੀ ਹੁਣ ਵਿਚਾਰਾ ਪਾਣੀ ਨੂੰ 2-3 ਮਿੰਟ ਲੱਗਣੇ ਠੰਡਾ ਕਰਨ ਨੂੰ ਉਹ ਵੀ ਤੁਸੀਂ ਕਲੇਮ ਪਾਉਂਦੇ 2-3 ਮਿੰਟ ਨਹੀਂ ਅੱਧਾ ਘੰਟਾ ਬਾਹਰ ਚਲਾ ਗਿਆ ਖਾਲੀ ਬੋਤਲ ਲੈ ਕੇ ਪਾਣੀ ਭਰਨ ਪਤਾ ਨਹੀਂ ਸਾਲਾ ਕਿਹੜੀ ਨਹਿਰ ਤੋਂ ਭਰ ਕੇ ਲਿਆਉਣਾ ਤੇ ਭਾਈ ਤੁਸੀਂ ਪੀ ਲਿਆ ਕਰੋ ਜਦੋਂ ਮੈਂ ਅੱਧਾ ਕ ਪੀਂਦੇ ਰੱਖ ਲੈਂਦੇ ਅੱਧਾ ਕ ਪਿਆ ਰੱਖ ਓਏ ਯਾਰ ਕਿਸੇ ਦੇ ਘਰ 'ਚ ਏਡੀ ਇਹਨੂੰ ਛੇਤੀ ਆਪੇ ਜ਼ਮਜ਼ਮ ਦੇ ਦਿੰਦੇ ਅਗਲੇ ਹਰ ਘਰ 'ਚ ਪਿਆ ਹੁੰਦਾ ਵਾ ਉਹਨਾਂ ਨੂੰ ਕਹਿੰਦੇ ਯਾਰ ਆਪੇ ਜ਼ਮਜ਼ਮ ਆ ਕਹਿੰਦੇ ਹਲੋ ਸਰ ਇਹ ਸਾਦਾ ਪਾਣੀ ਲਿਆਉਣ ਲਈ ਮੈਨੂੰ ਕੀ ਨਜਾਬ ਕਰਤਾ ਨੇ ਪਾਣੀ ਉਸ ਬੱਚੇ ਦੇ ਕੀ ਕਸੂਰ ਉਸ ਬੱਚੇ ਦਾ ਨਹੀਂ ਆ ਆਇਆ ਵਾ ਪਰਸੋਂ ਇਹਦੀ ਸੁਣ ਲਾ ਇਹਦੀ ਸੁਣ ਲਓ ਤੁਸੀਂ ਇਹਦੀ ਪਹਿਲੇ ਸੁਣ ਲਓ ਇਹ ਆਇਆ ਵਾ ਕੱਲ ਪਰਸੋਂ ਆਇਆ ਇਹਨੂੰ ਮੈਂ ਕਿਹਾ ਮਿੱਠਾ ਜੀ ਤੁਸੀਂ ਆ ਕੇ ਨਾ ਤੁਹਾਡਾ ਸਿਰਫ ਇੰਨਾ ਕੰਮ ਆ ਤੁਸੀਂ ਆ ਸੈੱਟ ਸਿਰਫ ਸਾਫ਼ ਕਰ ਦਿਆ ਕਰਨਾ ਕਿਉਂਕਿ ਟੀ ਟਾਈਮ ਤੇ ਤੁਸੀਂ ਆ ਗਏ ਹੋ ਬਾਕੀ ਸਾਰਿਆਂ ਦੀ ਲੈਦਾ ਡਿਊਟੀ ਹੈ ਤੁਸੀਂ ਆ ਸੈੱਟ ਸਾਫ਼ ਕਰ ਦਿਆ ਕਰਨਾ ਇਹ ਆਇਆ ਵਾ ਆ ਕੇ ਇਹਨੇ ਐਨਕ ਲਾਈ ਆ ਇਹ ਇੰਜ ਸਾਲਾ ਆਇਆ ਜਿਵੇਂ ਪਤਾ ਨਹੀਂ ਅਰਤੁਗਾਲ ਗਾਜ਼ੀ ਆ ਹਾਂ ਉਹ ਆਇਆ ਵਾ ਆ ਕੇ ਤੇ ਇਹਨੇ ਇੰਜ ਕਰਕੇ 40 ਚੀਜ਼ਾਂ ਇਹਨੇ ਆਪਣੇ ਤੇ ਫੜੀਆਂ ਛੋਟਾ ਬੈਗ ਵੱਡਾ ਬੈਗ ਛਾਪਰ ਇੱਧਰ ਆਹ ਚੀਜ਼ ਇੱਧਰ ਐਨਕ ਹੱਥ 'ਚ ਪਤਾ ਨਹੀਂ ਕੀ ਤੇ ਕਹਿੰਦਾ ਮੈਂ ਕਿਹਾ ਮਿੱਠਾ ਜੀ ਆ ਹੁਣ ਸ਼ੋਅ ਕਰਨਾ ਵਾ ਸਾਫ਼ ਕਰ ਦਿਓ ਉਹ ਮੈਂ ਕਹਿੰਦਾ ਕਹਿਤਾ ਅਬਾਸ ਨੂੰ ਕਰ ਦਿੰਦਾ ਵਾ ਬਾਸ ਕੀ ਮੁਲਾਜ਼ਮ ਹੈ ਇਹਦਾ ਮੈਨੂੰ ਨਾ ਕਈ ਕੋਈ ਅੱਜ ਤੋਂ ਬਾਅਦ ਆਹੋ ਮੈਂ ਤੁਹਾਨੂੰ ਚਾਹਵਾਂ ਪਿਆਨਾ ਇੱਥੇ ਮੈਂ ਤੁਹਾਡੇ ਸੈੱਟ ਸਾਫ਼ ਕਰਦਾ ਆਹੋ ਸਾਡਾ ਸੈੱਟ ਤੂੰ ਕਿੱਥੇ ਸਾਫ਼ ਕੀਤਾ ਵਾ ਤੂੰ ਤਾਂ ਟੀ ਟਾਈਮ ਦਾ ਸੈੱਟ ਸਾਫ਼ ਕੀਤਾ ਇੱਕ ਮਿੰਟ ਮਿੱਠਾ ਜੀ ਮੈਂ ਉਸਤਾਦ ਜੀ ਜੇ ਉਹਨੇ ਸੈੱਟ ਸਾਫ਼ ਕਰਨਾ ਤੇ ਫਿਰ ਤੁਸੀਂ ਕੀ ਕਰਨਾ ਸਰ ਜੇ ਮੈਂ ਗੰਦਾ ਕਰਨਾ ਆ ਚਾਹ ਦਾ ਕਹਿੰਦੇ ਹੀ ਫਰੀਦ ਹੁਣ ਗੰਦਾ ਗੰਦਾ ਕਿਹਨੇ ਕਰਨਾ ਮੈਂ ਗੰਦਾ ਕਰੂੰਗਾ ਤੂੰ ਸਾਫ਼ ਕਰੂੰਗਾ ਚਾਹ ਦਾ ਕਹਿੰਦੇ ਹੀ ਕਹਿੰਦੇ ਚਾਹ ਲਿਆ ਥੋੜੀ 3 ਚਮਚੀਆਂ ਮੈਂ ਚਾਹ ਦੀਆਂ ਦੇਣਾ ਉਹਦੇ ਚੋਂ ਵੀ ਛੱਡ ਦਿੰਦੇ 10 ਮੈਨੂੰ ਲੱਗਦਾ ਇਹ ਚਾਹ ਦੇ ਨਾਲ ਨੋਟ ਗਿੰਦੇ ਬਾਅਦ ਚੋਂ ਪੀਂਦੇ ਹੀ ਯਾਰ ਚੇਤਾ ਕਰਦੇ ਆ ਤੁਹਾਡੇ ਕੋਲੋਂ ਪਾਣੀ ਮੰਗਾਉਂਦੇ ਆ ਸਹੀ ਗੱਲ ਆ ਵੇਖਿਆ ਬਕਵਾਸ ਯਾਰ ਪਾਣੀ ਤੁਸੀਂ ਥੋੜੀ ਜੀ ਚਾਹ ਪੀਂਦੇ ਹੀ ਨਹੀਂ ਬਲਕਿ ਉਦਾਂ ਹੀ ਹੁੰਦਾ ਕੱਪ ਯਾਰ ਇਹ ਤੁਹਾਨੂੰ ਇਸ ਚੀਜ਼ ਦੀ ਕੀ ਤਕਲੀਫ ਆ ਤੂੰ ਇੱਕ ਹੋਟਲ ਤੇ ਜਾ ਉਹਨੂੰ ਕਹ ਭਾਈ ਇੱਕ ਚਾਹ ਦੇ ਦੇ ਉਹ ਤੈਨੂੰ ਚਾਹ ਦੇ ਦਿੰਦਾ ਤੂੰ ਪੀ ਨਾ ਪੀ ਉੱਤੇ ਰੋਲ ਲਾ ਛੱਡ ਦੇ ਤੈਨੂੰ ਉਹਨਾਂ ਨੂੰ ਕੀ ਆ ਉਹਨੂੰ ਪੈਸੇ ਦੇ ਉਹਨਾਂ ਤੈਨੂੰ ਚਾਹ ਦਿੱਤੀ ਗੱਲ ਮੁੱਕ ਗਈ ਦਾਨਸ਼ ਚੁੱਪ ਕਰ ਜਾ ਇੱਥੇ ਇਹਨਾਂ ਨੇ ਅੱਧੇ ਘੰਟੇ ਦੀ ਬਹਿਸ ਨਹੀਂ ਕਰਨੀ ਬਾਹਰ ਫਰੂਟ ਵਾਲਾ ਘੰਟਾ ਬਹਿਸ ਕਰਕੇ 2 ਰੁਪਏ ਛਡਾਉਣੇ ਬਸ ਇੱਥੇ ਅੱਧੇ ਘੰਟੇ ਬਹਿਸ ਬੱਚੇ ਰੱਖ ਅੱਲਾ ਮਾਫੀ ਤੇ ਫਰੂਟ ਲੈਣ ਜਾਣ ਨਾ ਤੇ ਉਹ ਕਹਿਣ ਲਿਆ ਹੁੰਦਾ ਨਹੀਂ ਨਹੀਂ ਉਹ ਤੇਰੇ ਵਾਲਾ ਕੱਢਿਆ ਨਹੀਂ ਹੈਗਾ ਇਹ ਫਰੂਟ ਜਿਹੜਾ ਨਾ ਇਸਤਾਦ ਲੋ ਤੁਸੀਂ ਚੈੱਕ ਕਰੋ ਚੈੱਕ ਕਰੋ ਤੁਸੀਂ ਕੱਲ ਮੈਨੂੰ ਕਹਿੰਦੇ ਜਾਂ ਵੇਖ ਕੇ ਆ ਫਰਿੱਜ ਕਿੱਥੇ ਪਈ ਆ ਮੈਂ ਜਾ ਕੇ ਦੇਖ ਕੇ ਆਇਆ ਮੈਂ ਕਿਹਾ ਪਈ ਆ ਕਹਿੰਦੇ ਠੀਕ ਮਗਾਈ ਵੀ ਨਹੀਂ ਬੁਰਾ ਲੱਗੇਗਾ ਲੇਕਿਨ ਮੈਂ ਮਨਾ ਲੈਣਾ ਸੀ ਯਾਰ ਇਹਦੇ ਤੋਂ ਲੋਗੋ ਕਿੱਡਾ ਵੱਡਾ ਬ੍ਰਾਂਡ ਆ ਮੇਰੇ ਉਹਦੀ ਜੁੱਤੀ ਲੈਣ ਗਏ ਨੇ ਤੇ ਉਹਨੂੰ ਕਹਿੰਦੇ ਲੈਟਾਂ ਵਾਲੀ ਜੁੱਤੀ ਵਿਖਾ ਯਾਰ ਸਿਆਣੇ ਪਿਆਣੇ ਮੇਰੇ ਪੈਸੇ ਆ ਯਾਰ ਮੇਰੇ ਪੈਸੇ ਆ ਮੇਰਾ ਸ਼ੌਂਕ ਆ ਮੈਂ ਕਮੋਲਾ ਵਾਂ ਮੈਂ ਲਾਈਟਾਂ ਲਈ ਪਾਵਾਂ ਮੈਂ ਬੰਦ ਲਾਈਟਾਂ ਲਈ ਪਾਵਾਂ ਮੈਂ ਹਨੇਰੇ ਵਾਲੀ ਪਾਵਾਂ ਮੈਂ ਯੂਨੀਵਰਸਲ ਜੁੱਤੀ ਪਾਵਾਂ ਮੈਂ ਸੋਲਰ ਸਿਸਟਮ ਵਾਲੀ ਪਾਵਾਂ ਮੈਂ UPS ਵਾਲੇ ਬੂਟ ਪਾਵਾਂ ਤੈਨੂੰ ਕੀ ਤਕਲੀਫ ਆ ਬਾਕੀ ਉਸਤਾਦ ਜੀ ਇੱਕ ਗੱਲ ਦੀ ਫਰੀਦ ਮੈਨੂੰ ਖੁਸ਼ੀ ਆ ਮੈਂ ਉਸਤਾਦ ਗੋਲੀ ਤੇ ਛੱਡ ਕੇ ਗਿਆ ਸੀ ਤੂੰ ਪੱਤੇ ਤੇ ਲੈ ਚਲੋ ਉਹ ਤੇ ਠੀਕ ਆ ਜਿਹੜਾ ਤੁਸੀਂ ਸਲਾਦ ਉਦਣ ਡਲਾ ਵਾ ਖਾਣ ਲੱਗੇ ਥੋੜਾ ਜਿਹਾ ਖਾਧਾ ਕਹਿੰਦੇ ਖਰਾਬ ਹੋ ਗਿਆ ਪਹਿਲਾਂ ਫਰਿੱਜ 'ਚ ਰੱਖ ਦੇ ਮੈਂ ਕਿਹਾ ਡੋਲ ਦਿੰਦੇ ਕਹਿੰਦੇ ਨਹੀਂ ਫਰਿੱਜ 'ਚ ਰੱਖ ਦੇ 2 ਦਿਨਾਂ ਬਾਅਦ ਆਪ ਹੀ ਕਹਿੰਦੇ ਉਹ ਡੋਲ ਦੇ ਉਹ ਠੰਡਾ ਕਰਕੇ ਡੋਲਾ ਯਾਰ ਮੇਰੀ ਮਰਜ਼ੀ ਉਹ ਯਾਰ ਕਾਹਦੀ ਮਰਜ਼ੀ ਸਤਾ ਜਦੋਂ ਚਾਹਾਂ ਡੋਲਾ ਜਦੋਂ ਚਾਹਾਂ ਰੱਖਾਂ ਉਦੋਂ ਹੀ ਮੈਨੂੰ ਕਹਿ ਦੋ ਡੋਲ ਦੋ ਖਰਾਬ ਇੱਕ ਚੀਜ਼ 2 ਚਮਚ ਲਾਏ ਕਹਿੰਦੇ ਓਏ ਖਾਇਓ ਖੋਇਓ ਨਾ ਇਹ ਫਰਿੱਜ 'ਚ ਰੱਖ ਮੈਂ ਕਿਹਾ ਭੈਣ ਡੋਲ ਦਿੰਦੇ ਨਹੀਂ 2 ਦਿਨ ਰੱਖ ਕੇ ਕਹਿੰਦੇ ਡੋਲ ਦੇ ਡੱਬਾ ਖਾਲੀ ਕਰੋ ਪਿੱਛੇ ਲੌਜਿਕ ਹੋਣੀ ਹੈ ਨਾ ਉਹ ਲੌਜਿਕ ਇਸ ਤੋਂ ਵੱਡੀ ਉਹ ਮੌਲਵੀ ਸਾਹਿਬ ਨੇ ਜਿਹੜਾ ਵਾਹਵਾ ਸਾਰਾ ਲੰਗਰ ਦੇ ਜਾਂਦੇ ਹਟਦੇ ਨਹੀਂ ਉਹਨਾਂ ਨੇ ਕਿਤੇ ਦੇਗ ਪੂਰੀ ਭੇਜ ਦਿੱਤੀ
ਅਸੀਂ ਕਿੰਨੇ 10-12 ਜਣੇ ਵਿੱਚੋਂ ਇੰਨੇ ਕੁ ਚਾਵਲ ਅਸੀਂ ਸਾਰਿਆਂ ਖਾ ਲਏ, ਕਹਿੰਦੇ ਇੱਥੇ ਪੈਕ ਰਹਿਣ ਦਿਓ। ਹਫ਼ਤਾ ਪੂਰਾ ਮਿੱਠਾ ਜੀ ਪੈਕ ਰਹੇ ਇੱਥੇ ਪੈ ਰਹੇ, ਬਾਅਦ ਵਿੱਚ ਕਹਿੰਦੇ ਸੁੱਟ ਦਿਓ। ਮੈਂ ਸਿਰਫ ਤੁਹਾਨੂੰ ਨੀ ਸੀ ਖਾਣ ਦੇਣਾ, ਮੇਰੇ ਸਾਹਮਣੇ ਦੀ ਗੱਲ ਹੈ। ਯਾਸਰ ਵਿਚਾਰਾ ਭਾਈ ਯਾਸਰ ਆਏ, ਉਹਨੂੰ ਕਹਿੰਦੇ ਯਾਰ ਮੈਚ ਤੇ ਲਾ, ਮੈਚ ਲੱਗਾ ਵਾ ਇੰਜ ਕਰਕੇ, ਮੈਚ ਕਿਹਨੇ ਲਾਇਆ ਗੱਡੀ ਚ ਜਾਣ ਦੇ ਨੇ ਕਾਰ ਦੇ ਵਿੱਚ, ਕਾਰ ਖਿਲਾਰ ਕੇ ਕਹਿੰਦੇ ਆ ਜਾ ਦੋਵੇਂ ਬੱਸ ਦੇ ਮਗਰ ਲਮਕ ਕੇ ਚਲੀ ਲੈ। ਆਹ ਹੁਣ ਮੈਨੂੰ ਦੱਸ ਵੀ ਕਿਹੜੀਆਂ ਬੱਚਿਆਂ ਵਾਲੀਆਂ ਹਰਕਤਾਂ ਸਾਨੂੰ ਤੁਸੀਂ ਕਈ ਜਾਣੇ ਦੁਨੀਆਂ ਨੂੰ ਦੱਸਣ ਦੇ ਨੇ ਕਿ ਅਸੀਂ ਇਹਨਾਂ ਨੂੰ ਟੋਰਚਰ ਕਰਨੇ, ਸਾਨੂੰ ਜਿੰਨਾ ਜ਼ਿਨੀ ਟੋਰਚਰ ਕਰਦੇ ਨੇ ਯਾਰ ਪੁੱਛਣ ਨਾ। ਤਾਂ ਜੀ ਇਹ ਸਿਪਰਾਲੈਕਸ ਦਾ ਵਸ ਨਹੀਂ ਹੈ, ਇੱਥੇ ਕਮਾਂਡਰ ਸੇਫਗਾਰਡ ਹੀ ਆਇਆ ਕਿ ਤਾਂ ਕੋਈ ਕੰਮ ਚੱਲਣਾ ਵਾ, ਸਿਪਰਾਲੈਕਸ ਦੇ ਵਸੇ ਗੱਲ ਨਹੀਂ। ਛੋਟੀਆਂ ਛੋਟੀਆਂ ਗੱਲਾਂ ਨੂੰ ਨਾ ਟੈਨਸ਼ਨ ਲਿਆ ਕਰੋ। ਇਹਨੂੰ ਮੈਂ ਹੁਣ ਦੇਖ ਲਾ, ਇੱਕ ਵਾਰੀ ਇੱਕ ਬੰਦਾ ਗੱਲ ਕਹਿ ਦੇਵੇ ਨਾ ਉਸਤਾਦ, ਉਹ ਮੰਨ ਲੈਣੀ ਚਾਹੀਦੀ, ਨਹੀਂ ਮੰਨਣੀ ਚਾਹੀਦੀ ਭਾਅ ਜੀ? ਹਾਂਜੀ ਮੰਨਣੀ ਚਾਹੀਦੀ। ਇਹਨੂੰ ਮੈਂ 50 ਵਾਰੀ ਕਿਹਾ ਕਿ ਚਿੱਟਾ ਹੋ ਜਾ, ਨਹੀਂ ਹੋਣ ਦਿਆ, ਗੁਸਤਾਖੀ ਨਹੀਂ ਮੇਰੀ, ਇਹ ਮੰਨੋ ਨਾ। ਫਿਰ ਇਹਨੇ ਨਾ ਫਰਮਾਨ ਨਹੀਂ ਲਿਆ ਤੇ ਫਿਰ ਇਦਾਂ ਮੈਂ ਨਾ ਫਰਮਾਨ, ਇਹ ਤੇ ਮੈਂ ਕਹਿੰਦਾ ਇਹਦੀ ਹਿੰਮਤ ਆ, ਕਸਮੇ ਮੈਂ ਉਹਨਾਂ ਨੂੰ ਕੰਮ ਛੱਡ ਦੇ ਨਾ, ਕਸਮੇ ਇਹਨਾਂ ਦੀ ਗੱਤ ਰਿਨੋ ਸਾਬਨ ਲਾਇਆ ਨਾ, ਮੈਂ 20 ਸਾਲਾਂ ਚ ਉਹਨਾਂ ਨਹੀਂ ਲਾਇਆ ਜਿੰਨੇ ਮੇਰੀ ਅਡਕ ਨਹੀਂ ਗਈ। ਮੈਂ ਤੈਨੂੰ ਇੱਕ ਉਸਤਾਦ ਨੂੰ ਕਹਿ ਰਿਹਾ ਕਿ ਯਾਰ ਚਿੱਟਾ ਹੋ ਤੇ ਤੂੰ ਚਿੱਟਾ ਹੋ ਜਾ, ਤੇ ਮੇਰੇ ਤੇ ਪਾ ਦੋ ਫਿਰ ਤੇਜ਼ਾਬ, ਉਦਾਂ ਤੇ ਮੈਂ ਨਹੀਂ ਹੋਣਾ। ਇੰਨੇ ਸਾਬਨਾਂ ਨਾਲ ਨਹੀਂ ਚਿੱਟੇ ਹੋਣਾ, ਇਹਨੂੰ ਇਹਨੂੰ ਰੋਜ਼ ਪੁੱਠਾ ਲਮਕ ਇਹਨਾਂ ਪਿਆ ਹੈਗਾ, ਫਿਰ ਹਾਂ ਪਹਿਲੇ ਥੋੜੀ ਜਿਹੀ ਲਾਲ ਗਈ ਆਏਗੀ, ਫਿਰ ਭਾਈ ਚਿੱਟਾ ਹੋਣਾ। ਜਦੋਂ ਚਿੱਟੇ ਆਣਾ ਉਦੋਂ ਚਿੱਟਾ ਕੱਪੜਾ ਵੀ ਆ ਜਾਣਾ। ਨਹੀਂ ਮੈਂ ਤੇ ਇੰਨੀ ਖਿਦਮਤ ਕਰਦਾ, ਮੇਰਾ ਵੀ ਵਿੱਚ ਇਹਨਾਂ ਦੇ ਨਾਲ ਹੀ ਤੁਸੀਂ ਬਾਤ ਕਰਦਾ, ਤੂੰ ਮੈਨੂੰ ਭੰਡਣ ਦੇ ਆ ਸਾਰਿਆਂ ਦੇ ਅੱਗੇ, ਭੰਡਣ ਹਰ ਗੱਲ ਤੂੰ ਮੇਰਾ, ਹਰ ਰਾਸ ਤੂੰ ਮੇਰਾ ਫਾਸ਼ ਕਰਨ ਦੇ ਆ, ਫਾਸ਼ ਭਾਈ ਇਹ ਤੁਸੀਂ ਮੇਰੇ ਚੇਦੇ, ਮੈਨੂੰ ਮੇਰੀਆਂ ਲੱਤਾਂ ਦੂਹਣ ਲੱਗ ਪੈਂਦੀਆਂ, ਹਰ ਕੰਮ ਮੈਨੂੰ ਵੇਖਦੇ ਆ ਵੀ ਪਿਆ ਵਾ, ਬਾ ਠੀਕ ਉਹ ਪਿਆ ਵਾ, ਲੱਤਾਂ ਜਿਹੜੇ ਕਮਰਾ ਦੱਸਦਾ ਦੁਖਦੀਆਂ ਉਹ ਵੀ ਦੱਸ, ਇਹ ਪੈਦਲ ਜਾਂਦਾ ਜੀ, ਇਹਨੂੰ ਕਿਹਾ ਵੀ ਗੱਡੀ ਲੈ ਜਾ ਕਰ, ਤੂੰ ਉਹ ਸਫ਼ਰ ਨਾ ਕਰਿਆ ਕਰ, ਉਹ ਕੋਠੀ ਜੀ ਇੰਨੇ ਮੇਰੇ ਗੇੜੇ ਲਵਾ ਦਿੰਦੇ, ਇੰਨਾ ਕੋਠੀ ਕਿਹੜੀ, ਆਹੋ ਜਿਹੜੀ ਤੈਨੂੰ ਲੱਗੀ ਆ ਕੋਠੀ ਆ। ਮਿੱਠਾ ਜੀ ਕੱਲ ਉੱਥੇ ਬਾਹਰ ਬੰਦੇ ਆਏ ਵੱਡੇ ਲੈਵਲ ਦੇ ਪ੍ਰੋਡਿਊਸਰ ਲੈਵਲ, ਉਹਨਾਂ ਦੇ ਸਾਹਮਣੇ ਕਹਿੰਦੇ ਉਹ ਮੇਰੀ ਵੇਬ ਫੜਾ, ਮੈਂ ਵੇਬ ਫੜਾਈ ਤੇ ਜੇਬ 'ਚ ਚੂਸਣੀ ਕੱਢ ਕੇ ਉਹ ਵੀ ਨਾਲ ਆ। ਭਾਈ ਨਿਆ ਦੌਰ ਹੈ ਇੰਜੋਏ, ਮਾਫ਼ੀ ਦੇ ਯਾਰ ਮੈਂ ਸਿਗਰਟ ਜੂ ਛੱਡੇ ਆ, ਹੁਣ ਸਿਗਰਟ ਛੱਡੇ ਆ ਤੇ ਵੇਪ ਵੀ ਮੈਂ ਛੱਡਣਾ ਚਾਹ ਰਿਹਾ ਤੇ ਮੈਂ ਚੂਸਣੀ ਰੱਖ ਲਈ। ਫਿਰ ਚੂਸਣੀ ਛੱਡਣ ਲਈ ਕੀ ਯਾਰ, ਪਰਸੋਂ ਯਾਸਰ ਕੋ ਸਿਗਰ ਲੈ ਕੇ ਪੁੱਠਾ ਲਾਇਆ, ਮੈਂ ਕਿਹਾ ਸਾਈਜ਼ ਪੁੱਠਾ ਲਾਉਣ ਦੇ, ਕਹਿੰਦਾ ਤਾਂ ਗੁਰਦਰੀ ਖਰਾਬ ਹੁੰਦੇ। ਨਹੀਂ ਨਹੀਂ ਬਕਵਾਸ ਨਾ ਕਰ, ਮੈਂ ਸਿਗਰਟ ਪੈਸੇ ਛੱਡ ਦਿੱਤੇ, ਸਿਗਰਟ ਨਹੀਂ ਪੀਂਦੇ। ਉਹ ਵੇਪ ਦੀ ਹੁਣ ਸੁਣ ਲਾ, ਉਹ ਵੇਪ ਉਹ ਜਿਹੜੀ ਪੀਲੀ ਜੀ ਸੀ ਮੈਂਗੋ ਵਾਲੀ, ਹੈ ਉਹ ਕਿਤੇ ਇਹਨਾਂ ਕੋ ਆਪ ਹੀ ਇੱਥੇ ਆ ਸੈੱਟ ਦੇ ਪਿੱਛੇ ਡਿੱਗ ਗਈ, ਹੈ ਉਹ ਕੱਲ ਮਹੀਨਾ ਹੋ ਗਿਆ ਗਵਾਚੀ ਨੂੰ, ਕੱਲ ਕਿਤੇ ਮੈਂ ਸਾਫ ਕਰਨ ਰਿਹਾ ਉਹ ਮੈਨੂੰ ਲੱਭੀ, ਮੈਂ ਲਿਆ ਕੇ ਮੈਂ ਕਿਹਾ ਲੋ ਭਾਈ ਨਾਲ ਇਹ ਤੇਰੇ ਕੋਲ ਸੀ, ਤੈਨੂੰ ਰੋਜ਼ ਤੈਨੂੰ ਚਾਹੀਦਾ ਪਿੱਛੇ ਦੇਖ ਕੇ ਕੋਈ ਚੀਜ਼ ਡਿੱਗੀ। ਭਾਈ ਉਹ ਬੁਰਸ਼ ਨਾ ਵੱਜੀ ਉਦਣ, ਖੜਗਾ ਹੀ ਉਦਣ ਹੋਇਆ, ਇੱਕ ਹੁਣ ਕਹਿੰਦੇ ਉਹ ਕਾਲੀ ਗਵਾਚੀ ਆ, ਦੱਸੋ ਉਹ ਸੈੱਟ ਉਲਟਾ ਕਰਕੇ ਮੇਰਾ ਬੜਾ ਕੁਛ ਗਵਾਚਾ ਵਾ, ਹੈਲੋ ਮੇਰਾ ਮੀਟਰ ਵੀ ਇਸ ਟਾਈਮ ਗਵਾਚਾ ਵਾ, ਮੇਰੇ ਕੋਲ ਬਾਜਾ, ਮੈਂ ਤੈਨੂੰ ਦੱਸਾਂ ਇਸ ਟਾਈਮ ਕਿੱਥੋਂ ਸਾਰਾ ਸ਼ੁਰੂ ਤੋਂ ਹੀ ਗਵਾਚਾ ਵਾ। ਫਰੀਦ ਸਾਹਿਬ ਤੁਸੀਂ ਯਾਰ ਤੂੰ ਮੈਨੂੰ ਫਾਈਨਲ ਅੱਜ ਜਵਾਬ ਦੇ ਦੇ, ਤੂੰ ਨਹੀਂ ਚਿੱਟਾ ਹੋਣਾ ਜਵਾਬ, ਮੈਂ ਤੂੰ ਮੈਨੂੰ ਸਿੱਧਾ ਜਾਂ ਤਾਂ ਨਾ ਕਰ ਦੇ ਭਾਜੀ ਗੱਲ, ਉਹ ਯਾਰ ਉਸਤਾਦ ਜੀ ਤੁਹਾਡੀ ਕੋਈ ਇਤਰਾਮ ਨਹੀਂ, ਸਿੱਧਾ ਮੇਰੇ ਵੱਲੋਂ ਚਿੱਟਾ ਜਵਾਬ ਜੇ, ਹਾਂ ਜਵਾਬ ਚਿੱਟਾ ਲੈ ਲਓ, ਰੰਗ ਨਹੀਂ ਜੀ ਮੇਰੇ ਕੋਲੋਂ ਦੇ ਹੁਣ, ਇਹ ਚਿੱਟਾ ਹੋ ਸਕਦਾ ਜਿੱਥੇ ਪਾਵੇ ਨਹੀਂ ਸਾੜਦੇ ਉੱਥੇ ਚੱਲ ਜਾਵੇ, ਕੀ ਸਾੜਦੇ ਪਾਵੇ ਸਾੜਦੇ ਜਿੱਥੇ ਇੰਜ ਕਰਕੇ ਕਰਨ ਕੇ ਮੁੜਕੇ ਛਿੱਲ ਕੇ ਸਾੜ ਕੇ ਇਹ ਇੰਨੇ ਭਲਾ ਕਿੱਦਾਂ ਜਿੱਤੇ ਹੁਣ, ਇਹ ਲਾਲ ਪਟਾਸ ਦੀ ਮਥਾਜ ਕਰੇ ਤੀਲੀ ਲਾਇਆ ਕਰੇ ਮਥਾਜ ਆਹੋ ਜੋ ਵੀ ਯਾਰ ਤੁਹਾਨੂੰ ਸਮਝ ਆ ਗਈ ਨਾ, ਛੱਡੋ ਜੋ ਵੀ ਗਿੱਲੀ ਕਰ ਕੇ ਲਾਲ ਪਟਾਸ ਦੀ ਮਸਾਜ ਕਰੇ, ਹਾਂਜੀ ਫਿਰ ਤੀਲੀ ਲਾਇਆ ਕਰੇ 3-4 ਝਟਕੇ ਲਵਾਂਗੇ ਮੂੰਹ, ਫਿਰ ਚੁੱਪ ਕਰਕੇ ਵਾਸ਼ਰੂਮ ਵਾਲੇ ਤਜ਼ਾਬ ਨਾਲ ਮੂੰਹ ਧੋ ਲਾ, ਟਰਾਈ ਕਰ ਲਾ। ਇਹ ਤਾਂ ਬਕਵਾਸ ਕਰਨ ਦੇ ਭਾਈ ਨੇ, ਇਦਾਂ ਚਿੱਟੇ ਹੁੰਦੇ ਕੋਈ ਕਿਲੇ ਨਾਲ ਕੰਧ ਨਾਲ ਜਾ ਯਾਰ, ਫਰੀਦ ਦੇ ਕੁੰਡਲ ਵੀ ਸਹੀ ਹੋ ਸਕਦੇ, ਉਹ ਕਿਦਾਂ ਇਹ ਚੂਚਿਆਂ ਵਾਲੇ ਖੋਡੇ ਚ ਤੇਰਦਾ ਹੋਵੇ ਏਦਾਂ ਵੇਖੀ ਛੇੜ ਪਾਈ ਹੋਈ ਅੰਗਰੇਜ਼ ਦੇ ਨਾਮ ਤੋਂ,
मैं चाहना वा आ जरा लोग कहते नहीं यार गोरा देखो कि तरक्की कर गया गोरे ने आ बनाता गोरे इदा वो ये हो गोरा इन्ना गोरा हो जिन्हें असं उन्होंने कहते ना गोरे ने इदा करता एक गोरा हो जाए पर एक गोरा होकर मैंने लगता इन्हें चंगा नहीं लगना सांवला जहा हो जा घसमैला टैप हो जा बस यार इन्हें सर्जरी करवाई ना सर्जरी करवाण गया सर्जरी वाली मशीन तड़ गई मैनू तू निंदे चिट्टे तो अलावा मैं केड़ी तुहाडी नाफरमानी कीती है जी दसो अपने मां प्यो दी तस्वीरां कढ के उहदे हथ रखो हथ रखवा के कसमां दवा के थोड़ी देर बाद चाह पीने याद आया कहिंदे मेरी जेब च 1500 ਜੇਬ ਨਹੀਂ ਸੀ ਜਿਹੜੀ ਮੈਂ ਪੈਂਟ ਪਹਿਲੇ ਲਾਈ ਸੀ ਉਹਦੇ 'ਚ ਰਹਿ ਗਿਆ ਸੀ ਐਡਾ ਮੈਂ ਬੇਵਕੂ ਨੇ ਮੇਰੀ ਜੇਬ 'ਚ ਹੋਏ ਪਤਾ ਲੱਗੇ ਅਸਲ ਮੈਂ ਉਸ ਮੇਂ ਰਹਿ ਗਿਆ ਤਾਂ ਪਹਿਲੀ ਮੈਂ ਨਾਲ ਤੋ ਕਿਆ ਹੋ ਗਿਆ ਇਸੇ ਬਹਾਨੇ ਤੁਸੀਂ ਵਜ਼ੂ ਕਰ ਲਿਆ ਹੋ ਜੇ ਤਾਂ ਤੁਸੀਂ 20 ਸਾਲ ਹੋ ਗਏ ਨਹੀਂ ਕੀਤਾ ਉਹ ਵਜ਼ੂ ਤੇ ਆਪਣੀ ਜਗ੍ਹਾ ਤੇ ਰਹਿ ਜਿਹੜਾ ਤੁਸੀਂ ਸਾਨੂੰ ਮਾਂ ਪਿਓ ਦੀਆਂ ਕਸਮਾਂ ਚਕਾਉਂਦੇ ਰਹੇ ਉਹ ਤੇ ਚੱਲ ਇਸੇ ਬਹਾਨੇ ਤੈਨੂੰ ਯਾਦ ਤੇ ਆਇਆ ਵੀ ਤੇਰਾ ਕੋ ਮਾਂ ਪਿਓ ਵੀ ਆ ਤੂੰ ਤਾਂ ਭੁੱਲਿਆ ਬੈਠਾ ਸਾ ਦਾਨਿਸ਼ ਮੈਂ ਤੁਹਾਨੂੰ ਜੈਨੂਨ ਵਾਕਿਆ ਦੱਸਣਾ ਤੁਸੀਂ ਪਰਸੋਂ ਸ਼ੋਅ ਕਰਕੇ ਚਲੇ ਗਏ ਮੈਂ ਵੀ ਨਿਕਲਿਆ ਮੈਂ ਜਸ ਲੱਗ ਮੈਂ ਸਾਜੀ ਮੈਂ ਘਰ ਚਲਾ ਤੇ ਉਦੋਂ 3 ਵਜੇ ਨਹੀਂ ਵੇਲੇ ਯਾਰ ਮੈਂ ਘਰ ਚਲਾ ਗਿਆ ਮੈਂ ਘਰ ਜਾ ਕੇ ਚੇਂਜ ਕਰ ਲਿਆ ਮੈਨੂੰ ਕਹਿੰਦੇ ਫੌਰਨ ਤੇਰਾ ਕਾਲ ਕਰਕੇ ਫੌਰਨ ਦਫ਼ਤਰ ਆ ਮੈਂ ਦਫ਼ਤਰਾਂ ਦੇ ਕੀ ਕਿਰਾਇਆ ਹੋਣਾ ਮੇਰੇ ਕੋਲੋਂ ਉੱਥੇ ਬੈਠੇ ਦਫ਼ਤਰ ਆ ਗੱਡੀ ਖੜੀ ਕਹਿੰਦੇ ਮੈਨੂੰ ਸਿਪਰ ਰਿਲੈਕਸ ਕੱਢ ਕੇ ਦੇ ਜਾ ਬਸ ਬਸ ਤੇ ਉਹ ਨਾਮ ਮੈਨੂੰ ਤੇ ਯਾਰ ਭਾਈ ਨੇ ਇਸ ਤੋਂ ਵਿਚਾਰਾ ਘਰੋਂ ਆ ਗਿਆ ਈਜ਼ੀ ਹੋਣ ਤੋਂ ਬਾਅਦ ਵੀ ਆ ਗਿਆ ਮੈਂ ਇਹਦਾ ਇਮਤਿਹਾਨ ਲਿਆ ਸੀ ਕਿ ਦੁਬਾਰਾ ਆ ਕੇ ਠੀਕ ਆ ਕਿ ਨਹੀਂ ਕਿਉਂ ਇਮਤਿਹਾਨ ਲੈਂਦੇ ਹੋ ਸਾਡੇ ਅਸੀਂ ਮੇਰਾ ਬੰਦਾ ਇਮਤਿਹਾਨ ਲੈਣਾ ਮੈਂ ਮੇਨ ਆ बंदे चले गए तू अपनी कले दी एक निहारी दो रोटियां लैके आए दसो एडी दूर तुसी भेजो ही ना मैनू भेजो ही ना फिर एडी दूर यार चवल शिगिर्द हो जा आप तुसी चले गए हो मैनू बन गए ये कहना गड्डी कड्डी भरावा हाजी साहब नू घरों ठा के बुला के सारा कुछ राती कब्रस्तान जान डे आ ਉਹ ਸਾਰਿਆ ਸਿੱਧੀ ਗੱਲ ਕਰ ਤੂੰ ਤੇ ਸ਼ੇਰ ਬਣਾ ਲੈਣਾ ਗੱਡੀ ਕੱਢੀ ਠਾ ਕੇ ਬੁਲਾ ਕੇ ਜਾਣ ਦੇ ਸਿੱਧੀ ਗੱਲ ਕਰਕੇ ਗੱਡੀ ਕੱਢੀ ਜਾਣ ਦੇ ਗੱਡੀ ਕੱਢੀ ਜਾਣ ਕਾਫੀਆ ਰਦੀਫ ਦੇ ਨਾਲ ਗੱਲ ਕਰਦਾ ਭਾਈ ਸਾਹਿਬ ਨੂੰ ਬੁਲਾ ਕੇ ਤੇ ਗੱਡੀ ਚ ਬਿਠਾ ਕੇ ਤੇ ਨਿਕਲ ਗਏ ਗੱਡੀ ਚ ਬਿਠਾ ਕੇ ਅਸੀਂ ਭਾਜੀ ਉੱਥੇ ਜਦੋਂ ਪਹੁੰਚੇ ਆ ਤੇ ਉੱਥੇ ਬਹਿ ਕੇ ਰੋਏ ਆ ਠੀਕ ਹੈ ਜੀ ਰੋ ਕੇ ਤੇ ਅਸੀਂ ਉਹਨਾਂ ਨੂੰ ਦੱਸਿਆ ਤੇ ਅਸੀਂ ਉਸਤਾਦ ਜੀ ਕੈਸੇ ਸਾਹਿਬ ਰੋਏ ਹੋਣੇ ਤੂੰ ਜੰਮਣ ਵਾਲੇ ਰੋਏ ਮੈਂ ਕਿਹਾ ਉਸਤਾਦ ਜੀ ਚੱਲੀਏ ਨਹੀਂ ਯਾਰ ਕਹਿੰਦਾ ਮੈਂ ਸ਼ਵਾਰਮਾ ਸੁੱਖਿਆ ਸੀ ਇੱਥੇ ਬਹਿ ਕੇ ਖਾਣਾ ਉੱਥੇ ਕਬਰਸਤਾਨ ਸ਼ਵਾਰਮਾ ਮੰਗਾ ਕੇ ਖਾਣ ਭਾਈ ਜਹਾਜ਼ ਦੀ ਵੀ ਆਦਤ ਇੱਦਾਂ ਦੀ ਸੀ ਉਹ ਵੀ ਇੱਦਾਂ ਹੀ ਕਰਦੇ ਸੀ ਬੈਠੇ ਬੈਠੇ ਕਹਿੰਦੇ ਸੀ ਮੈਂ ਕੜੀ ਖਾਣੀ ਹੈ ਯਾਰ ਤੇ ਮੈਂ ਵੀ ਆਖਰ ਉਹਨਾਂ ਦਾ ਹੀ ਮੈਂ ਉਹਨਾਂ ਦੇ ਨਾਲ ਸੰਗਤ ਚ ਰਿਹਾ ਮੇਰੀ ਵੀ ਉਹੀ ਆਦਤ ਯਾਰ ਲੇਕਿਨ ਉਹਨਾਂ ਦੀ ਤੇ ਮੇਰੀ ਇੱਕ ਸੋਚ ਕੋਮਨ ਆ ਕੀ ਉਹ ਵੀ ਤੈਨੂੰ ਚੰਗਾ ਨਹੀਂ ਸਮਝਦੇ ਮੈਂ ਵੀ ਨਹੀਂ ਸਮਝਦਾ ਵੈਰੀ ਗੁੱਡ ਤੁਹਾਡੀ ਤਕਰੀਬਨ ਸਾਰਿਆਂ ਨਾਲ ਰਲਦੀ ਮਿਲਦੀ ਕੱਲ ਮੈਨੂੰ ਕਹਿੰਦੇ ਫਟਾਫਟ ਗੇਟ ਖੋਲ ਜਾ ਓਏ ਉਹਦਾਂ ਦੀ ਨਾ ਕਰੀ ਨਿਹਾਰੀ ਵਾਲੀ ਨਾ ਕਰੀ ਨਹੀਂ ਨਿਹਾਰੀ ਗੱਡੀ ਦੀ ਉਹਦੇ ਚ ਕੁਝ ਵੀ ਨਹੀਂ ਸੀਗਾ ਯਾਰ ਇੰਨੇ ਵੱਡੇ ਆਰਟਿਸਟ ਆ ਉਹ ਆਈਸਕ੍ਰੀਮ ਨਹੀਂ ਆਈਡੀਅਲ ਦੇ ਬਾਹਰ ਲੱਗੀ ਹੋਈ ਲਾਈਵ ਜਿਹੜੇ ਦਿੰਦੇ ਉਹਨਾਂ ਕੋਲੋਂ ਦੋ ਲਵਾ ਕੇ ਗੱਡੀ ਭਜਾ ਪਤਾ ਕੀ ਗੱਲ ਆ ਉਸਤਾਦ ਜੀ ਨੂੰ ਨਹੀਂ ਪਤਾ ਲੱਗ ਰਿਹਾ ਟੈਕਨੀਕ ਸੀ ਮੈਂ ਤੁਹਾਨੂੰ ਕਿਹਾ ਵਾ ਨਾ ਕਿ ਤੁਸੀਂ ਥੋੜਾ ਜਿਹਾ ਆਪ ਖਿਆਲ ਕਰਿਆ ਕਰੋ ਬਲਕਿ ਉਸਤਾਦ ਜੀ ਤੁਸੀਂ ਰੂਟੀਨ ਨਾਲ ਗੋਲੀ ਖਾ ਰਹੀ ਆ ਯਾਰ ਮੈਂ ਤਾਂ ਮੁਦੱਸਰ ਰਾਤ ਨੂੰ ਦਿਲ ਕੀਤਾ ਵੀ 9 ਵਜੇ ਉਸਤਾਦ ਜੀ ਮਿਲਣਾ ਕਿੱਥੇ ਹੋ ਆ ਜਾਓ ਕਹਿੰਦੇ ਮੈਂ ਗੇਟਾਂ ਦੇ ਆ ਉੱਥੇ ਗਜਰੇ ਲਾ ਕੇ ਖੜੇ ਆ ਕਹਿੰਦੇ ਵੈਸੇ ਦਿਲ ਕਰਦਾ ਸੀ ਭੈਣ ਮੇਰੀ ਆਦਤ ਆ ਮੈਂ ਉਹ ਫੀਲ ਲੈਂਦਾ ਹੁੰਦਾ ਕਿ ਯਾਰ ਬੰਦਾ ਜਿੱਦਾਂ ਮੈਂ ਤੁਹਾਨੂੰ ਯਾਦ ਹੈ ਕਰੇ ਕਿ ਆਪਾਂ ਸੈਲਾਨੀ ਵਾਲਿਆਂ ਦੀ ਰੋਟੀ ਖਾਣੀ ਜਾ ਕੇ ਮੈਂ ਕਿਹਾ ਸੀ ਨਾ ਕਿ ਸੈਲਾਨੀ ਵਾਲਿਆਂ ਜਿਹੜੇ ਬੰਦੇ ਵਿਚਾਰੇ ਬੈਠੇ ਹੁੰਦੇ ਨਾ
ਉਹ ਸੀਟ ਤੇ ਬਹਿ ਕੇ ਇੱਕ ਦਿਨ ਆਪਾਂ ਉੱਥੇ ਰੋਟੀ ਖਾ ਕੇ ਫੀਲ ਲੈਣੀ ਕੀ ਹੁੰਦੀ ਤੇ ਸਾਡੇ ਮਗਰੋਂ ਚੋਰੀ ਖਾ ਕੇ ਵੀ ਆਏ ਦੋ ਤਿੰਨ ਵਾਰੀ ਉਹ ਮੈਂ ਖਾਉਣਾ ਜਿੱਦਾਂ ਮਰਜ਼ੀ ਲੇਕਿਨ ਮੈਂ ਇਹ ਆ ਕਿ ਵੀ ਪਤਾ ਲੱਗੇ ਤੁਹਾਨੂੰ ਅਹਿਸਾਸ ਹੋਵੇ ਕਿ ਅਸੀਂ ਇੱਥੇ ਬੈਠੇ ਸੈਲਾਨੀਆਂ ਲਈ ਰੋਟੀ ਖਾ ਰਹੇ ਹਾਂ ਏਦਾਂ ਖਾਂਦੇ ਏਦਾਂ ਹੀ ਮੈਂ ਗਜਰੇ ਦੇਖੇ ਯਾਰ ਮੈਂ ਅਕਸਰ ਦੇਖਿਆ ਵਿਚਾਰੇ ਲਾ ਖਲੋਤੇ ਮੈਂ ਗੱਡੀ ਸਾਈਡ ਤੇ ਲਾਈ ਮੈਂ ਉਹਨੂੰ ਕਿਹਾ ਕਿੰਨੇ ਦੇ ਆ ਠੀਕ ਆ ਜੀ ਉਹਨੇ ਕਿਹਾ ਜੀ ਇਹ 50 ਰੁਪਏ ਦਾ ਇੱਕ ਆ ਉਹ 10-12 ਸੀ ਮੈਂ 650-700 ਦੇ ਲਏ ਛੋਟੀ ਵੀ ਖਰੀਦ ਲਈ ਉਹਨੂੰ ਮੈਂ ਕਿਹਾ ਚਾਚਾ ਜੀ ਤੁਸੀਂ ਉਹ ਗੱਡੀ 'ਚ ਬਵੋ ਜਾ ਕਿ ਤੂੰ ਉਹ ਫੀਲ ਲੈ ਉਹ ਗੱਡੀ 'ਚ ਬਹਿ ਗਿਆ ਮੈਂ ਗੱਡੀ ਸਟਾਰਟ ਕਰਤੀ ਉਸ ਤੋਂ ਬਾਅਦ ਮੈਂ ਆ ਕੇ ਗਜਰੇ ਲੈ ਖਲੋ ਗਿਆ 10 ਮਿੰਟ ਮੈਂ ਖਲੋਤਾ ਵਾਪਸ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਚਾਚਾ ਜੀ ਆ ਜਾਓ ਬਾਹਰ ਮੈਂ ਫੀਲ ਲੈ ਲਈ ਹਾਂ ਉਹ ਇੱਧਰ ਚਲਾ ਗਿਆ ਮੈਂ ਉੱਧਰ ਚਲਾ ਗਿਆ ਮੈਂ ਗੱਡੀ ਲੈ ਕੇ ਨਿਕਲ ਗਿਆ ਬਾਅਦ ਮੈਨੂੰ ਪਤਾ ਲੱਗਾ ਗੱਡੀ 'ਚ ਮੇਰਾ ਇੱਕ ਮੋਬਾਈਲ ਹੀ ਹੈ ਉਹ ਜਿਹੜੀ ਮੈਂ ਫੀਲ ਲਈ ਉਹ ਮੈਂ ਵਾਪਸ ਆਇਆ ਤੇ ਗਜਰੇ ਵਾਲਾ ਹੀ ਹੈ ਨਹੀਂ ਉਧਰੋਂ ਚਾਚਾ ਵੀ ਫੀਲ ਲੈ ਗਿਆ ਯਾਰ ਲਾਲੇ ਦੇ ਘਰ ਜਾਣ ਨੇ ਲਾਲਾ ਜੀ ਸੱਚਾ ਸਾਹਿਬ ਮੇਰੇ ਦੋਸਤ ਨੇ ਰਜ਼ਵਾਨ ਸਾਹਿਬ ਯਾਰ ਸ਼ੁਰੂ ਚ ਹੀ ਹੱਸ ਆ ਗਿਆ ਯਾਰ ਉਹ ਫੜਿਆ ਹੀ ਇੰਨਾ ਰਿਹਾ ਵਾਕਫ ਬਣ ਗਿਆ ਅੱਛਾ ਇਹਦਾ ਹੁਣ ਮੇਰਾ ਮੂਡ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਭਾਜੀ ਗੱਲ ਇਹ ਹੈ ਕਿ ਯਾਰ ਮੈਂ ਵਾ ਫਰੀਦ ਸੇਣਾ ਬਿਆਣਾ ਬੰਦਾ ਯਾਰ ਪਹਿਲਾਂ ਮੇਰੀ ਮੋਗੀ ਗੱਲ ਮੈਂ ਵਾ ਸੇਣਾ ਬਿਆਣਾ ਉਹ ਮੈਂ ਜਿਹੜੀ ਗੱਲ ਕਰ ਰਿਹਾ ਇੱਕ ਮਿੰਟ ਠਹਿਰ ਐਸਐਚਓ ਦੀ ਉਹ ਮੈਗਨੀਫਿਕੇਸ਼ਨ ਦੱਸ ਦੇ ਬਸ ਕੀ ਹੈ ਉਹ ਐਸਐਚਓ ਦਾ ਯਾਰ ਭਲਾ ਕਿੱਦਾਂ ਬਣਿਆ ਸਾਲ ਐਸਐਚਓ ਦੀ ਉਹ ਦੱਸ ਦੇ ਕੀ ਹੈ ਕੀ ਕਹਿੰਦੇ ਨੂੰ ਤੂੰ ਮਤਲਬ ਦੱਸ ਦੇ ਕੀ ਹੈ ਐਸਐਚਓ ਦਾ ਕੀ ਹੈ ਇਹਦੇ ਕਹਿਣਾ ਸਕਿਉਰਟੀ ਹਾਊਸਿੰਗ ਸਕੀਮ ਸਕਿਉਰਟੀ ਮਿੰਟ ਉਹ ਭਾਈ ਜਾਨ ਕਿਹੜੀਆਂ ਕਿਹੜੀਆਂ ਗੱਲਾਂ ਦੱਸੀਏ ਤੋਬਾ ਮੈਨੂੰ ਕਹਿੰਦੇ ਮੂੰਗਫਲੀ ਮੰਗਵਾ ਦੇ ਮੂੰਗਫਲੀ ਲਿਆਂਦੀ ਲਿਆ ਕੇ ਝੋਲੀ 'ਚ ਮੈਂ ਨਾ ਸਾਰੀ ਕੱਢ ਲਈ ਮਿਠਾਈ ਜੋ ਸਾਰੀ ਕੱਢ ਲਈ ਇੱਧਰ ਦਾਣੇ ਰੱਖੇ ਨਾ ਤੇ ਕਿਤੇ ਫੋਨ ਆ ਗਿਆ ਕਹਿੰਦੇ ਮੈਂ ਚੱਲਿਆ ਵਾਂ ਇੱਕ ਝਾਲ ਤੇ ਇੱਕ ਬੰਦਾ ਉਹਨੂੰ ਮਿਲਣ ਚੱਲਾ ਵਾਂ ਆਹ ਮੂੰਗਫਲੀ ਸਾਰੀ ਵਿੱਚ ਪਾ ਦੇ ਦੁਬਾਰਾ ਪੈਕ ਦੁਬਾਰਾ ਪੈਕ ਕਰ ਪਹਿਲੀ ਤਾਂ ਗੱਲ ਇਹ ਨਾ ਮੈਂ ਕਿਹਾ ਮੂੰਗਫਲੀ ਲਿਆ ਦੇ ਹੁਣ ਇਨਸਾਫ਼ ਕਰਨਾ ਤੂੰ ਮੈਂ ਤੂੰ ਕਰ ਲੇਗਾ ਉਹਨੂੰ ਕਰਾ ਲਓ ਤੂੰ ਇਨਸਾਫ਼ ਕਰ ਲੇਗਾ ਹਾਂਜੀ ਬਸ ਠੀਕ ਇਹਨੂੰ ਮੈਂ ਕਿਹਾ ਮੂੰਗਫਲੀ ਲਿਆ ਦੇ ਹਾਂਜੀ ਇਹਨੂੰ ਮੈਂ ਇਹ ਕਦੋਂ ਕਿਹਾ ਵੀ ਸਾਰੀ ਕੱਢ ਦੇ ਤੂੰ ਮੂੰਗਫਲੀ ਲਿਆ ਦੀ ਤੂੰ ਛਾਪਰ ਰੱਖ ਕੇ ਚਲਾ ਜਾ ਮੈਂ ਟੂੰਡਾ ਵਾਂ ਕੱਢ ਕੇ ਨਾ ਆਪਣੀ ਲਾਲਚ ਹੋਣੀ ਹੈ ਕੱਢ ਕੇ ਨਾ ਦਿੰਦਾ ਫੇਰ ਉਹਦੀ ਫੇਰ ਉਹੀ ਗੱਲ ਹੋਣੀ ਸੀ ਤੇ ਸਤਾਜੀ ਉਹ ਵੀ ਤਾਂ ਦੱਸੋ ਰੋ ਜਿੱਦਾਂ ਆਪਾਂ ਲਾਲਿਆਂ ਚੱਲੇ ਆ ਆਹੋ ਮੈਂ ਤੇ ਤੁਸੀਂ ਤੇ ਮੁਦਸਰ ਇਕੱਠੇ ਹੀ ਆ ਯਾਰ ਫਰੀਦ ਗੱਡੀ 'ਚ ਉਤਰ ਕੇ ਕਿਸੇ ਦਾ ਗੇਟ ਖੜਕਾ ਕੇ ਕੀ ਭੱਜੇ ਆ ਯਾਰ ਦੇਖ ਤੁਸੀਂ ਕਹਿੰਦੇ ਮੈਂ ਫੀਲ ਫੀਲ ਨਹੀਂ ਲੈ ਰਿਹਾ ਯਾਰ ਬਚਪਨ 'ਚ ਮੇਰੇ ਮੈਂ ਅਕਸਰ ਆਪਣੇ ਨਾਦਰੀ ਨੂੰ ਕਹਿੰਦਾ ਨਾ ਕਿ ਮੇਰੀ ਆਦਤ ਆ ਮੈਂ ਬਚਪਨਾ ਕਰਦਾ ਵਾਂ ਖਲੋਤੇ ਖਲੋਤੇ ਭਾਵੇਂ ਦਫ਼ਤਰ 'ਚ ਕਰ ਲਿਆ ਕਰੋ ਜਦੋਂ ਬਾਹਰੋਂ ਆ ਕੇ ਮੈਨੂੰ ਲੋਕੀ ਕਹਿੰਦੇ ਯਾਰ ਦਾਨਿਸ਼ ਤੁਹਾਡੇ ਸ਼ਾਗਿਰਦ ਉਸਤਾਦ ਨੇ ਇਦਾਂ ਕਰਤਾ ਕਸਮੇ ਮੈਨੂੰ ਬੜੀ ਯਾਰ ਉਹਨੂੰ ਕਿਹਾ ਕਰੋ ਸਾਡੇ ਉਸਤਾਦ ਹੈ ਜੌਲੀ ਟੈਪ ਕੱਲ੍ਹ ਮੈਨੂੰ ਕਹਿੰਦੇ ਜਾਂ 2 ਕਿਲੋ ਖਰਬੂਜਾ ਲੈ ਗਿਆ ਮੈਂ ਲੈ ਕੇ ਆਇਆ ਉਹ ਵਿੱਚੋਂ ਨਾ ਇੱਕ ਫੀਕਾ ਨਿਕਲਿਆ ਕਹਿੰਦੇ ਪੈਸੇ ਤੈਨੂੰ ਪਾਉਣੇ ਪਾਰਕ ਦੇ ਵਿੱਚ ਗਏ ਤੇ ਕਿਤੇ ਸਾਰੇ ਬੱਚੇ ਝੂਟੇ ਲੈਣ ਡੇ ਮਾਈ ਵੀ ਪੀਂਗ ਤੇ ਝੂਟਾ ਲੈਣ ਡੀ ਉਸਤਾਦ ਨੇ ਏਡੀ ਜ਼ੋਰ ਦੀ ਝੂਟਾ ਦਿੱਤਾ ਮਾਈ ਪੀਂਗ ਦੇ ਨਹੀਂ ਮੈਂ ਕਿਹਾ ਯਾਰ ਬਜ਼ੁਰਗ ਉਹਦਾ ਵੀ ਦਿਲ ਕਰਦਾ ਹੋਊਗਾ ਉਹਨੂੰ ਝੂਟਾ ਦੇਣ ਵਾਲਾ ਕੋਈ ਨੀ ਪਤਾ ਨੀ ਧੀ ਪੋਤਾ ਨੇ ਬਾਹਰ ਕੱਢ ਦਿੰਦੇ ਅਕਸਰ ਲੋਕੀ ਤੇ ਮੈਂ ਉਹਦਾ ਪੁੱਤਰ ਬਣ ਕੇ ਹਮਦਰਦੀ ਨਾਲ ਉਹਨੂੰ ਮੈਂ ਉਹ ਥੋੜੀ ਜ਼ਿਆਦਾ ਦਿੱਤੀ ਗਈ ਉਪਰੋਂ ਦੀ ਆਗ ਮੇਰੇ ਅੱਗੋਂ ਇੰਜ ਲੰਘ ਗਈ ਦੁਬਾਰਾ ਯਾਰ ਯਾਰ ਫਰੀਦ ਸਹੀ ਦੱਸਣ ਲੱਗਾ ਤੈਨੂੰ ਮੈਂ ਤੇ ਮੁਦੱਸਰ ਜਾ ਰਹੇ ਹਾਂ ਉਸਤਾਜੀ ਦੇ ਨਾਲ ਇੱਕ ਗੂੰਗਾ ਆਇਆ ਵਾ ਉਸਤਾਜੀ ਕਹਿੰਦੇ ਚੇਤਾ ਕਰਨ ਡਿਆ ਗੂੰਗਾ ਨਹੀਂ ਹੈ ਇਹ ਚੇਤਾ ਕਰਨ ਡਿਆ ਕਹਿੰਦੇ ਮੈਂ ਤੁਹਾਨੂੰ ਹੁਣੇ ਪਤਾ ਕਰਾਂ ਫਰੀਦ ਇਸ ਤਰ੍ਹਾਂ ਕਰਕੇ ਉਹਦੀ ਬਾਂਹ ਮਰੋੜ ਕੇ ਕੱਲ ਮੈਨੂੰ ਕਹਿੰਦੇ ਉਹ ਜਿਹੜਾ ਨਿਆਣੇ ਵਾਲਾ ਨੀ ਪੱਖਾ ਇੱਦਾਂ ਤਾਂ ਨੂੰ ਕਰੋ ਤੇ ਤਾਂ ਨੂੰ ਜਾਂਦਾ ਮੈਨੂੰ ਕਹਿੰਦੇ ਉਹ ਲਿਆ ਕੇ ਦੇ ਮੈਂ ਉਹ ਕਿੱਥੋਂ ਲੱਭਦਾ ਬਿਰਾ ਦਾ ਯਾਰ ਫਰੀਦ ਇਸ਼ਾਰੇ ਤੇ ਖਲੋਤੇ ਇਸ਼ਾਰਾ ਬੰਦ ਵਾ ਇਸ਼ਾਰਾ ਕਿੰਨੇ ਮਿੰਟ ਦਾ ਬੰਦ ਹੁੰਦਾ ਵਾ 90 ਸੈਕਿੰਡ ਦਾ ਬਾਰਡਰ ਵਾਲੇ ਕੋਈ ਚੱਲੇ ਕਹਿੰਦਾ ਕਿੰਨਾ ਕੁ ਟਾਈਮ ਆ ਉਹ ਕਹਿੰਦੇ ਭਾਜੀ ਹੁਣੇ ਕੋਲ ਜਿਹੜਾ ਕਹਿੰਦੇ ਫੀਲ ਯਾਰ ਫੀਲ ਨਹੀਂ ਭਾਵੇਂ ਮੈਂ ਉੱਥੇ ਖੜਾ ਰਿਹਾ ਇੱਧਰ ਵਾਲਾ ਜਿਹੜਾ ਉਹ ਬੰਦ ਹੋਇਆ ਜਲਦੀ ਖੁੱਲ ਗਿਆ ਇੱਧਰ ਵਾਲਾ ਬੰਦ ਹੋਇਆ ਜਲਦੀ ਖੁੱਲ ਗਿਆ ਮੇਰੇ ਵਾਲਾ ਖੁੱਲ ਨਹੀਂ ਰਿਹਾ ਯਾਰ ਫਰੀਦ ਸੱਚੀ ਮੁੱਚੀ ਦੇ ਵਾਕਿਆ ਜਦੋਂ ਮੈਂ ਪਹਿਲੇ ਦਿਨ ਆਇਆ ਇੱਥੇ ਯਾਰ ਲੇਡੀਜ਼ ਕੱਪੜੇ ਪਾ ਕੇ ਇੱਧਰ ਬੈਠੇ ਮੈਂ ਕੀ ਕਹਿੰਦੇ ਅੱਜ ਮੈਂ ਲੇਡੀਜ਼ ਤੋਂ ਸ਼ੋਅ ਕਰਨਾ ਮੈਂ ਫੀਲ ਲੈ ਰਿਹਾ ਕੱਲ੍ਹ ਮੈਨੂੰ ਕਹਿੰਦੇ ਗਿੱਲਾ ਕਰਕੇ ਨਾ ਕੱਪੜਾ ਮੇਰੇ ਫੇਰ 'ਚ ਬੰਨ ਮੈਂ ਕਿਤੇ ਗਿੱਲਾ ਕਰਕੇ ਬੰਨਿਆ ਤੇ ਕਹਿੰਦੇ ਇਹ ਤੈਨੂੰ ਚੋਰ ਆ ਗਾ ਤੋਂ ਉਦਾਂ ਹੀ ਪਾਣੀ ਨਿਚੋੜਨਾ ਨਹੀਂ ਉਦਾਂ ਹੀ ਮੇਰੇ ਲਿਆ ਕੇ ਬੰਨਦੇ ਪਾਣੀ ਸ਼ੋਅ ਤੇ ਨਹੀਂ ਜਿਹੜੇ ਗੁਬਾਰੇ ਗਬੂਰੇ ਇੱਥੇ ਲਾਏ ਸੀ ਸੈੱਟ ਤੇ
ਮੈਨੂੰ ਕਹਿੰਦੇ ਫਾਰਗ ਹੋ ਗਏ ਨਾ ਹੁਣ ਸ਼ੋਅ ਤੇ ਨਹੀਂ ਨਾ ਕਰਨਾ ਮੈਂ ਕਹਿੰਦਾ ਕਹਿੰਦਾ ਮੇਰੇ ਵਾਸ਼ਰੂਮ 'ਚ ਸਾਰੇ ਰੱਖ ਦਿਓ ਨਹੀਂ ਵਾਸ਼ਰੂਮ 'ਚ ਨਹੀਂ ਮੈਨੂੰ ਕਹਿੰਦੇ ਨਾ ਜੋ ਭਾਗ ਕੱਢ ਕੇ ਇਹਨਾਂ ਨੂੰ ਸੇਵ ਕਰ ਲਓ ਯਾਰ ਫਰੀਦ ਮੈਂ ਇੰਜ ਕਰਕੇ ਯਾਰ ਪੈਸਾ ਆਰਾਮ ਦੇ ਪੈਸੇ ਸੀ ਅਸੀਂ ਪਕਾਨੇ ਭਰੇ ਆ ਫੂਕਾਂ ਭਰੀਆਂ ਨੇ ਉਸ ਤੋਂ ਬਾਅਦ ਈਦ ਮੁੱਕ ਗਈ ਉੱਥੇ ਪਏ ਪਏ ਪਾਟਣੇ ਵੀ ਆ ਨਾ ਮੈਂ ਕਿਹਾ ਇਹਨਾਂ ਨੂੰ ਖੋਲੋ ਇਹਨਾਂ ਚੋਂ ਭਾਗ ਕੱਢ ਕੇ ਇਹਨਾਂ ਨੂੰ ਫਿਰ ਦੁਬਾਰਾ ਭਾਗ ਕੱਢਣ ਦੀ ਹੋਰ ਗੱਲ ਤੁਸੀਂ ਕਿਹਾ ਆਪਣੇ ਆਪਣੇ ਸਾਹ ਵੀ ਵਾਪਸ ਖਿੱਚ ਲਓ ਨਹੀਂ ਵਾਹ ਵੀ ਨਹੀਂ ਮੈਂ ਖਿੱਚ ਲਓ ਮੈਂ ਕਿਹਾ ਇਹਨਾਂ ਨੂੰ ਉਹ ਮੈਂ ਕਢਾ ਕੇ ਉਹ ਮੈਂ ਅਲਮਾਰੀ 'ਚ ਰਖਾ ਲੇ ਯਾਰ ਇਹ ਕਿੱਦਾਂ ਵੱਡੀ ਆ ਰਹੀ ਹੈ ਵੱਡੀ ਤਾਂ ਫਿਰ ਉਹੀ ਫੁੱਲ ਜਾਣਗੇ ਉਹ ਭਰਾਵਾ ਜਿਹੜੇ ਮੇਰੀ ਗੱਲ ਸੁਣ ਲੈ ਮੈਂ ਪਰਸੋਂ ਆਇਆ ਨਾ ਹੁਣ ਅੱਗੇ ਲਿਖਿਆ ਤਾਂ ਹੈ ਬਗੈਰ ਇਜਾਜ਼ਤ ਅੰਦਰ ਆਉਣਾ ਮਨਾ ਹੈ ਯਾਰ ਮੈਨੂੰ ਸਾਜੀ ਨੇ ਕੀ ਕਰਨਾ ਮੈਂ ਇੰਜ ਕਰਕੇ ਬੂਹਾ ਖੋਲਿਆ ਤੇ ਆਪੇ ਲੱਗੇ ਬਸੰਤੀ ਇਹਨੂੰ ਕੁੱਤੋ ਕੇ ਸਾਹਮ ਨੇ ਮਤ ਨੱਚਣਾ ਏਦਾਂ ਮੈਂ ਬੂਹਾ ਖੋਲਿਆ ਆਓ ਠਾਕੁਰ ਮੈਂ ਕਹਾਂ ਕੀ ਹੋ ਗਿਆ ਦੱਸ ਯਾਰ ਇਹ ਨਾ ਇਹ ਕਹਿੰਦੇ ਨੇ ਡਿਊਲ ਪਰਸਨੈਲਿਟੀ ਇਹ ਤੁਹਾਨੂੰ ਨਹੀਂ ਪਤਾ ਨਾਜ਼ਰੀਨ ਜਾਣਦੇ ਜਿਹੜਾ ਮਸਲਾ ਹੋ ਜਾਂਦਾ ਨਾ ਉਸਤਾਦ ਨਾਲ ਯਾਰ ਇੱਥੇ ਬਾਹਰ ਜੋ ਕੂੜੇ ਵਾਲਾ ਵਿਚਾਰਾ ਉਹ ਆਪਣਾ ਸਾਰਾ ਕੁਛ ਚੁੱਕ ਕੇ ਨਾ ਜਿਹੜੇ ਕਾਗਜ਼ ਕੂਗਜ਼ ਚੁੱਕਦੇ ਯਾਰ ਉਹਦੇ ਬੋਰੇ ਦੇ ਵਿੱਚ ਸੇਬੇ ਵਾਲਾ ਬੰਬ ਰੱਖਿਆ ਉਹ ਧੱਕਾ ਵੱਜਿਆ ਉਹ ਸਾਰੇ ਮੈਂ ਕਰਦਾ ਸੀ ਮੈਂ ਸ਼ਬਰਾਤ ਇੱਕ ਪਕੌੜਿਆਂ ਵਾਲੇ ਦਿਨ ਵੱਡੀ ਚਟਨੀ ਉਹਨੇ ਪੂਰੀ ਭਰ ਕੇ ਰੱਖੀ ਮੌਂ 'ਚ ਵੀ ਸੇਬੇ ਵਾਲਾ ਬੰਬ ਸਿੱਟਦਾ ਸੀ ਉਹਨੂੰ ਮੈਂ ਕਿਹਾ ਜੀ ਉਹ ਦੋ ਟਿੱਕੀਆਂ ਦੇਣਾ ਇਹ ਸੱਜੀ ਮੁੱਜੀ ਦੀ ਗੱਲ ਆ ਉਹਨੇ ਆਉਣ ਮੂੰਹ ਕਰਕੇ ਇੰਝ ਟਿੱਕੀਆਂ ਫੜੀਆਂ ਨੇ ਮੈਂ ਸੇਬੇ ਵਾਲਾ ਬੰਬ ਅੱਗ ਲਾਇਆ ਕਿ ਨਾ ਇੱਦਾਂ ਨਾਲ ਖੜਾ ਕਰੈਕਟਰ ਉਹਨੂੰ ਮੈਂ ਕਿਹਾ ਵੀ ਜਦੋਂ ਮੈਂ ਕਹਾਂ ਨਾ ਤੇ ਤੂੰ ਅੱਗ ਨੂੰ ਅੱਗ ਲਾ ਦੇਣੀ ਹੈ ਹੁਣ ਉਹਨੇ ਮੈਂ ਗੱਲਾਂ ਕਰ ਰਿਹਾ ਜਦੋਂ ਉਹਨੇ ਅੱਗ ਲਾਈ ਮੈਂ ਕਿਹਾ ਚੱਲ ਛੇਦੇ ਆ ਯਾਰਾ ਦੋ ਟਿੱਕੀਆਂ ਫੜੀਆਂ ਜ਼ਰੂਰ ਉਹਨੇ ਇੰਝ ਕੀਤਾ ਤਾਂ ਮੈਂ ਉਹਦੇ ਵਿੱਚ ਦਬੋਤਾ ਹੁਣ ਉਹ ਠਿੱਕ ਹੁੰਦੀ ਭਾਰੀ ਅਤੇ ਸੇਬੇ ਵਾਲੇ ਬੰਬ ਦੇ ਅੰਦਰ ਅੱਗ ਚਲੀ ਗਈ ਅਤੇ ਉਹਨੇ ਸੋਹਣੀ ਸ਼ਬਰਾਤ ਅਤੇ ਦੁਕਾਨ ਦੇ ਲਈ ਲਾਈ ਅਤੇ ਲਾ ਕੇ ਤਾਂ ਮੈਂ ਇੰਝ ਸਾਹਮਣੇ ਗਿਆ ਵਾਂ ਉਸਤਾਦ ਜੀ ਪੂਰੀ ਚਟਨੀ ਉਹਦੇ ਪੂਰੇ ਮੂੰਹ ਤੇ ਇੱਥੇ ਆ ਰਹੀ ਆ ਉਹਦੇ ਮੱਛੀ ਮੁੱਛੀ ਯਾਰ ਇਹੀ ਹੁਸਨ ਹੋਤਾ ਹੈ ਜਵਾਨੀ ਕਾ ਬਚਪਨੇ ਕਾ ਹੁਸਨ ਤੇ ਠੀਕ ਸ਼ਰਾਰਤੇ ਹੀ ਹੁਸਨ ਹੈ ਯਾਰ ਹੁਣ ਨਹੀਂ ਬਣਦੀਆਂ ਭਾਈ ਹੁਣ ਤੁਸੀਂ ਲੈਜੈਂਡ ਬੰਦੇ ਦੁਨੀਆ ਦਾ ਲੈਜੈਂਡ ਨਹੀਂ ਮੈਂ ਤੁਹਾਨੂੰ ਜੈਨੂਇਨ ਗੱਲ ਦੱਸਣ ਆ ਰੈਕਲਾ ਮੈਂ ਬਣਵਾ ਲਿਆ ਵੱਡਾ ਆਹਾ ਸਾਡੇ ਇੱਕ ਮਾਈ ਰਹਿੰਦੀ ਸੀ ਨੁੱਕਰ ਤੇ ਉਹਦਾ ਸਿੰਗਲ ਇੱਟ ਦਾ ਵਿਚਾਰੀ ਦਾ ਨਾ ਝੌਂਪੜਾ ਟੈਪ ਸੀ ਮੈਂ ਭਰ ਕੇ ਇੰਜ ਜੋ ਮਾਰਿਆ ਕੰਧ ਤੇ ਠਾ ਉਹਦਾ ਟੀ ਆਰ ਦੁਨੀਆ ਜਾਣਦੀ ਹੁਣ ਤੁਹਾਨੂੰ ਦੁਨੀਆ ਤੇ ਨਾਮਵਰ ਬੰਦੇ ਏਦਾਂ ਦੇ ਨਾ ਕੰਮ ਕਰਿਆ ਕਰੋ ਈਦ ਵਾਲੇ ਦਿਨ ਮੈਂ ਇੰਨੀ ਮੁਸ਼ਕਿਲ ਰੋਕਿਆ ਉਹ ਜਿਹੜਾ ਜਰਾਬਾਂ ਤੋਂ ਲੱਗ ਕੇ ਟੋਪੀ ਤੱਕ ਸੂਟ ਨਹੀਂ ਹੁੰਦਾ ਉਹ ਪਾਉਣ ਲੱਗੇ ਯਾਰ ਇੱਕ ਬੰਦੇ ਦਾ ਜਵਾਨ ਪੁੱਤਰ ਫੌਤ ਹੋਇਆ ਉਹਦੀ ਫੂਡੀ ਤੇ ਬੈਠੇ ਆ ਉਹ ਬਾਬਾ ਜੀ ਦੇ ਨਾਲ ਅਸੀਂ ਅਫਸੋਸ ਕਰਨ ਗਏ ਤੇ ਬਾਬਾ ਜੀ ਕਿਤੇ ਗੱਲਾਂ ਕਰਦੇ ਕਰਦੇ ਰੋ ਪਏ ਤੇ ਉਹਨਾਂ ਦਾ ਹੱਥ ਫੜ ਕੇ ਕਹਿੰਦੇ ਚਲੋ ਬਾਬਾ ਜੀ ਅੱਸੂ ਤੇ ਉੱਥੇ ਹੀ ਇਹ ਗੱਲ ਕੀਤੀ ਸੀ ਉਹਨਾਂ ਨੇ ਅਖਬਾਰ ਲਿਆ ਕੇ ਦਿੱਤੀ ਤੇ ਕਹਿੰਦੇ ਬਸ ਸ਼ੋਅ ਬਿਜ਼ ਵਾਲਾ ਸਫ਼ਾ ਫੜਾ ਦਿਓ ਬਾਕੀ ਦਾ ਰੇਸ਼ਮ ਦੀ ਕਹਿੰਦਾ ਖਬਰ ਪੜ੍ਹਨੀ ਯਾਰ ਜਦੋਂ ਉਹਨਾਂ ਨੂੰ ਪਤਾ ਵੀ ਸਾਡਾ ਪਿਓ ਮਰਿਆ ਤੇ ਉਹ ਵਰਕਾ ਬਾਹਰ ਰੱਖ ਕੇ ਆ ਜਾਂਦਾ ਯਾਰ ਇਹ ਗੱਲ ਥੋੜੀ ਹੁੰਦੀ ਫੌਤ ਕੀਤੇ ਯਾਰ ਮੂੰਹ ਚ ਚਿਕਮ ਪਾ ਕੇ ਉੱਥੇ ਪਟਾਕੇ ਮਾਰਨ ਡੇ ਯਾਰ ਇਹ ਮੈਂ ਜ਼ਿੰਦਗੀ ਚ ਨਹੀਂ ਕਿੱਥੇ ਲਿਖਿਆ ਵੀ ਫੌਤ ਕੀਤੇ ਮੂੰਹ ਚਿਕਮ ਨਹੀਂ ਖਾਣੀ ਪਰ ਯਾਰ ਇਹ ਉੱਥੇ ਹੋਰ ਸਦਮਾ ਹੁੰਦਾ ਵਾ ਸੈਡ ਮੂਮੈਂਟ ਦੇਈ ਦਿਆ ਸਾਈ ਸੈਡ ਰਹੀ ਤਾਂ ਉੱਥੇ ਸਿਰ ਸੁੱਟ ਹਾਂਜੀ ਮਤਲਬ ਮੈਂ ਲਾਸ਼ ਦੇ ਨਾਲ ਮੈਂ ਵੀ ਪੈ ਜਾ ਯਾਰ ਕਾਲੇ ਰੈਪਰ ਨਹੀਂ ਜਿਹੜੇ ਉਹ ਜੋ ਮਰਿਆ ਕੌਣ ਯਾਰ ਫਰੀਦ ਮਈਏ ਤੇ ਕੋਲ ਬੈਠੇ ਉਹਨੂੰ ਕਹੀ ਜਾਣੇ ਬਰਫੀ ਪਾਲਣੀ ਸੀ ਭੋਰਾ ਪਾਣੀ ਹਾਂ ਲੈ ਦੱਸ ਅਤੇ ਇਹ ਤੇ ਸਿਆਣੇ ਕਹਿੰਦੇ ਯਾਰ ਉਹ ਕਹਿੰਦੇ ਸਵੇਰੇ ਉਹਨਾਂ ਨੂੰ ਪੁੱਛਣ ਦੇ ਕਿੱਦਾਂ ਫੌਤ ਕਿੱਦਾਂ ਉਹ ਕਹਿੰਦਾ ਸਵੇਰੇ ਮੈਂ ਉੱਠਿਆ ਵਾਂ ਤੇ ਇਹ ਤੇ ਉਹ ਗੱਲ ਕਰਨ ਦੇ ਕਹਿੰਦੇ ਉਹ ਯਾਰ ਇਹ ਦਫਾ ਮਾਰ ਤੈਨੂੰ ਇਹ ਪੁੱਛਣ ਦੇ ਵੀ ਮਰਿਆ ਕਿੱਦਾਂ ਵਾ ਲੈ ਉਹ ਬੰਦਾ ਅੱਕ ਗਿਆ ਕਹਿੰਦਾ ਯਾਰ ਮੇਰੀ ਗੱਲ ਤੇ ਇੱਕ ਸੂਲਾਂ ਤੇ ਜਾ ਕੇ ਕਹੀ ਜਾਣ ਕੀ ਲਿੰਕ ਕੀ ਹੈ ਫਰੀਦ ਜਿਨ੍ਹਾਂ ਦਾ ਮਰਿਆ ਹੁੰਦਾ ਨਾ ਉਹਨੂੰ ਪਤਾ ਹੁੰਦਾ ਨਹੀਂ ਤੇ ਅਕਸਰ ਉਸਤਾਦ ਜੀ ਵਰਗੇ ਬੰਦੇ ਸਿਰਫ ਇਹੀ ਕਹੀ ਜਾਣਗੇ ਹੁੱਕੇ ਦਾ ਕੁਛ ਕੀਤਾ ਬਜ਼ੁਰਗ ਵੀ ਆਉਣੇ ਯਾਰ ਇਹ ਤੇ ਚਲੋ ਨਾਰਮਲ ਗੱਲ ਹੈ ਨਾ ਉਹ ਕਾਲੇ ਰੈਪ ਕਰਦੇ ਜਿਹੜੇ ਉਹਨਾਂ ਵਾਲੀ ਸ਼ਰਟ ਪਾ ਕੇ ਕੂਲਰ ਤੇ ਚਲ ਗਏ ਇੱਥੇ ਜੌਨਸੀ ਨਾਲ ਲੌਕਟ ਵੀ ਪਾਇਆ ਸਾਨੂੰ ਉਸਤਾਦ ਜੀ ਯਾਰ ਮੈਂ ਏਦਾਂ ਹੀ ਕਰ ਯਾਰ ਮੇਰਾ ਦੋਸਤ ਐਸ ਐਚ ਓ ਰਮਜ਼ਾਨ ਸ਼ਾਹ ਉਹਨਾਂ ਨੇ ਕਿਹੜਾ ਐਸ ਐਚ ਓ ਦਿਮਾਗ ਚੋਂ ਸਿਰਫ ਐਸ ਐਚ ਓ ਲਫ਼ਜ਼ ਨਿਕਲ ਜਾਵੇ ਭੁੱਲ ਜਾਵੇ ਕੱਲ ਮੈਨੂੰ ਕਹਿੰਦੇ ਰੋਟੀ ਖਾਣੀ ਮੈਂ ਕਿਹਾ ਹਾਂਜੀ ਭਾਈ ਛੁੱਟੀ ਕਰ ਜਾਂਦਾ ਜੁਮਾ ਸੀ ਨਾ ਜੁਮੇ ਚ ਘਰ ਜਾ ਤੁਸੀਂ ਰੋਟੀ ਦਾ ਕਾਤੋਂ ਪੁੱਛਿਆ ਯਾਰ ਫਰੀਦ ਅਸੀਂ ਲਾਹੌਰ ਜਦੋਂ ਗਏ ਭਾਈ ਯਾਸਰ ਕੋਲ ਤੰਦੂਰ ਤੋਂ ਰੋਟੀਆਂ ਲੈਣ ਉਸਤਾਦ ਜੀ ਗੱਡੀ 'ਚ ਬੈਠੇ ਆ ਮੈਂ ਤੰਦੂਰ ਦੇ ਸਿਰ ਤੇ ਖੜਾ ਜਿਹੜੀ ਥੱਲੇ ਮੋਰੀ ਜੀ ਨਹੀਂ ਹੁੰਦੀ ਉਹ ਚੋਂ ਹਲਕਾ ਜਿਹਾ ਕੱਪੜਾ ਖਿੱਚ ਕਹਿੰਦੇ ਨਾ ਕਰ ਪਾਣੀ ਬਾਹਰ ਆ ਜਾਣਾ ਯਾਰ ਯਾਰ ਸਿਖਰ ਦੇ ਪੈਰ 'ਚ ਇੱਕ ਮੰਗਣ ਵਾਲਾ ਫਿਰਨ ਦਿਆ ਉਹਨੂੰ ਗੱਡੀ ਦਾ ਸ਼ੀਸ਼ਾ ਦਰਵਾਜ਼ਾ ਖੋਲ ਕੇ ਕਹਿੰਦੇ ਬਹਿ ਜਾ ਯਾਰ 10 ਮਿੰਟ ਉਹ 10 ਮਿੰਟ ਬਹਿ ਕੇ ਉਤਰਿਆ ਤੇ ਉਹਨੂੰ ਕਹਿੰਦੇ 100 ਰੁਪਏ ਦੇ ਦੇ ਰੈਂਟ ਯਾਰ ਮੰਗਣ ਵਾਲਾ ਆ ਕੇ ਕਹਿਣ ਦਿਆ
ਇੰਜ ਕਰਨ ਡਿਆ ਤੇ ਸ਼ੀਸ਼ਾ ਥੱਲੇ ਕਰਕੇ ਕਹਿੰਦੇ ਵਾਲੇਕੁਮ ਸਲਾਮ ਸ਼ੀਸ਼ਾ ਚੜਾ ਲੈ ਮੰਗਣ ਵਾਲਿਆਂ ਦੀ ਗੱਲ ਸੁਣ ਲਓ ਕਸਮ ਵਾਲੀ ਗੱਲ ਆ ਕੱਲ ਸੁਬਹਾ ਦੀ ਘੰਟਾ ਘਰ ਚੌਂਕ ਚ ਉਹ ਜਿਹੜੇ ਨੇ ਅਬੂ ਬੈਦਾ ਲੱਸੀ ਵਾਲੇ ਕੀ ਨਾਂ ਉਹਨਾਂ ਦਾ ਬੰਗਾਲੀ ਲੱਸੀ ਵਾਲੇ ਬੰਗਾਲੀ ਲੱਸੀ ਉਹਨਾਂ ਦੇ ਬਾਹਰ ਅਸੀਂ ਖੜੇ ਯਾਰ ਕਿੰਨਾ ਫਰਕ ਅਸੀਂ ਖੜੇ ਹਾਂ ਇੱਕ ਫਕੀਰ ਆਇਆ ਸੱਚੀ ਮੁੱਚੀ ਦੀ ਗੱਲ ਦੱਸਣੇ ਆ ਹਾਜੀ ਵੀ ਪਿੱਛੇ ਬੈਠਾ ਫਕੀਰ ਆਇਆ ਤੁਸੀਂ ਤਾਂ ਮੇਰੀ ਜਾਨ ਨੂੰ ਰੋਣ ਨੇ ਨਾ ਬਾਹਰ ਨਿਕਲ ਕੇ ਵੇਖੋ ਹਰ ਕੋਈ ਤੁਹਾਡਾ ਉਸਤਾਦ ਹੀ ਆ ਠੀਕ ਹੈ ਜੀ ਕੰਮ ਕਰਾਉਣੇ ਸਾਡੇ ਕੋਲੋਂ ਸਾਰਿਆਂ ਕੋਲੋਂ ਕੰਮ ਕਰਾਉਣੇ ਆਪਣੇ ਹੱਥ ਫੜ ਲਓ ਏਦਾਂ ਕਰ ਲਓ ਵਾਹ ਵਾਹ ਫੈਸਲ ਭਾਈ ਕਿਆ ਸਰਪ੍ਰਾਈਜ਼ ਹੈ ਲਓ ਜੀ ਨਾਜ਼ਰੀਨ ਅੱਲਾ ਦੀ ਕਸਮੇ ਅਸੀਂ ਪਹਿਲੇ ਜਿੰਨਾ ਕੁਛ ਕਰ ਰਹੇ ਸਾਂ ਸਾਰਾ ਬਕਵਾਸ ਕਰ ਰਹੇ ਸਾਂ ਇਹ ਆਮਦ ਜਿਹੜੀ ਹੈ ਸੱਚੀ ਮੁੱਚੀ ਹੋਈ ਸਰਪ੍ਰਾਈਜ਼ ਹੈ ਸਾਡੇ ਲਈ ਤਾਂ ਲਓ ਜੀ ਆ ਗਿਆ ਜੀ ਆ ਗਿਆ ਵਾਹ ਜੀ ਵਾਹ ਆ ਗਿਆ ਬੇੜਾ ਕਰ ਕੋਨ ਸਮਝਾਉਂ ਗਿਆ ਸ਼ੋਅ ਚਲੋ ਜੀ ਕਿੱਥੇ ਗਿਆ ਮੈਂ ਗੱਲ ਦੱਸ ਮਸੀ ਹੋਏ ਕੁੱਤੋਂ ਨੇ ਸਮਝ ਲਿਆ ਜੰਗਲ ਆਪਣਾ ਹੈ ਮੈਨੂੰ ਤੂੰ ਜੰਗਲ ਕਿਹਾ ਨਾ ਨਹੀਂ ਜੰਗਲ ਕਿਹਾ ਨਾ ਬਾਕੀ ਦੂਜਾ ਇਹਨਾਂ ਨੂੰ ਕਿਹਾ ਚੜਿਆ ਰਮਜ਼ਾਨ ਸ਼ਾਹ ਮੇਰਾ ਸੱਚ ਦੋਸਤ ਉਹ ਛੱਡ ਦੇ ਉਹਨੂੰ ਤੂੰ ਪਹਿਲੇ ਉਹਨਾਂ ਤੇ ਪੁੱਛ ਲਾ ਫੈਸਲ ਸਾਹਿਬ ਤਬੀਅਤ ਠੀਕ ਨੀ ਕਿਤੇ ਨਹੀਂ ਠੀਕ ਮਾਲਕ ਤੈਨੂੰ ਏਦਾਂ ਰੱਖੇ ਯਾਰ ਪਰਸੋਂ ਸੋਚਿਆ ਮੈਂ ਕਿਹਾ ਯਾਰ ਮੈਂ ਫੈਸਲਾ ਚੱਕਰ ਲਾ ਕੇ ਆਵਾਂ ਫਿਰ ਮੈਂ ਸੋਚਿਆ ਸੁੱਤਾ ਹੁਣ ਫਿਰ ਮੈਂ ਰਾਤੀ ਗਿਆ ਤੇ ਮੈਂ ਕਿਹਾ ਚੱਲ ਚੱਲ ਮੈਂ ਫੈਸਲਾ ਫਿਰ ਮੈਂ ਕਿਹਾ ਯਾਰ ਰੋਟੀ ਖਾਂਦਾ ਹੋਣਾ ਸੁਬਹਾ ਇੱਕ ਦਿਨ ਮੇਰਾ ਦਿਲ ਕੀਤਾ ਮੈਂ ਕਿਹਾ ਯਾਰ 10-11 ਵਜੇ ਨੇ ਮੈਂ ਹੁਣ ਜਾਣਾ ਫਿਰ ਮੈਂ ਕਿਹਾ ਯਾਰ ਹੋ ਸਕਦਾ ਨਾਸ਼ਤਾ ਨੁਸ਼ਤਾ ਕਰਦਾ ਹੋਵੇ ਫਿਰ ਇੱਕ ਦਿਨ ਮੈਂ ਦੁਪਹਿਰ ਨੂੰ ਸੋਚਿਆ ਮੈਂ ਕਿਹਾ ਮੈਂ ਹੁਣ ਜਾਣਾ ਮੈਂ ਕਿਹਾ ਨਹੀਂ ਇਸ ਟਾਈਮ ਹੋ ਸਕਦਾ ਮਹਿਮਾਨ ਆਏ ਹੋ ਠੀਕ ਹੈ ਨਾ ਫਿਰ ਇੱਕ ਦਿਨ ਮੈਂ ਲੋਡੇ ਵੇਲੇ ਸੋਚਿਆ ਮੈਂ ਕਿਹਾ ਹੁਣ ਜਾਣਾ ਫਿਰ ਮੈਂ ਕਿਹਾ ਉਹ ਇਸ ਟਾਈਮ ਤੋਂ ਦਵਾਈ ਲੈਣ ਜਾਂਦਾ ਹੁੰਦਾ ਤੁਸੀਂ ਸੋਚਦੇ ਬਹੁਤ ਬਸ ਲੱਗਾ ਹੀ ਨਹੀਂ ਹਿਸਾਬ ਹੀ ਨਹੀਂ ਲੱਗਾ ਜੀ ਮੈਂ 5 ਵਜੇ ਫੋਨ ਕਰਨ ਲੱਗਾ ਮੇਰੀ ਅੰਮੀ ਨੇ ਕਿਹਾ ਚੁੱਕਣਾ ਹੀ ਨਹੀਂ ਉਹਨਾਂ ਨੇ ਫਿਰ ਮੈਂ 6 ਵਜੇ ਕੀਤਾ ਕਹਿੰਦੀ ਜੋ ਮਰਜ਼ੀ ਕਰ ਨਹੀਂ ਚੁੱਕਣਾ ਫਿਰ ਮੈਂ 7 ਵਜੇ ਨਾ ਸੋਚਿਆ ਮੈਂ ਕਹਿੰਦਾ ਜੋ ਮਰਜ਼ੀ ਕਰ ਲੈ ਨਹੀਂ ਚੁੱਕਣਾ ਤੇ ਨਹੀਂ ਚੁੱਕਿਆ ਤੁਸੀਂ ਵੇਖ ਲਾ ਮਾਵਾਂ ਫਿਰ ਕਿਸੇ ਹੁੰਦੀਆਂ ਮਾਵਾਂ ਸਮਝ ਜਾਂਦੀਆਂ ਪੁੱਤਰਾਂ ਨੂੰ ਤੂੰ ਨਹੀਂ ਸਮਝਿਆ ਮੇਰਾ ਤੇ ਨੰਬਰ ਹੀ ਬੰਦ ਕਰਾ ਦਿੱਤਾ ਗਿਆ ਭਾਈ ਜਾਨ ਮੇਰਾ ਤੇ ਨੰਬਰ ਹੀ ਬੰਦ ਹੋ ਗਿਆ ਸਾਈਓ ਤੁਸੀਂ ਨੰਬਰ ਮੈਨੂੰ ਦੇ ਦਿਓ ਉਹ ਜਿਹੜਾ ਆਹੋ ਫਿਰ ਬੜਾ ਗੋਲਡਨ ਨੰਬਰ ਦੇ ਦਿਓ ਤੁਸੀਂ ਮੈਂ ਤੇ ਜਿਹੜੇ ਅਗਲਾ ਮੈਂ ਤੈਨੂੰ ਦੱਸਿਆ ਨਹੀਂ ਮੈਂ ਅੱਗੇ ਜਿਹੜਾ ਕੰਮ ਉਸ ਤੋਂ ਵੀ ਗੋਲਡਨ ਸੀ ਉਹ ਜਿਹੜਾ ਮੈਂ ਚੇਂਜ ਕਰਕੇ ਤੇ ਅੱਗੋਂ ਲਾਓ ਕਰਤਾ ਵੀ ਸਾਰਿਆਂ ਨੂੰ ਆਹ ਨੰਬਰ ਭੇਜ ਦੇ ਫੋਨ ਨੂੰ ਮੈਂ ਕਹਿ ਦਿੱਤਾ ਰਾਤੀ ਮੈਂ ਫੈਸਲਾ ਵੱਲ ਬੈਠਾ ਰਿਹਾ 2 ਘੰਟੇ ਬੈਠਾ ਰਿਹਾ ਆਹੋ ਸਹੀ ਗੱਲ ਤੇ ਬੁਲਾਇਆ ਹੀ ਨਹੀਂ ਤੇਰੀ ਸੱਟ ਲੱਗੀ ਹੈ ਨਾ ਹੁਣ ਤੇਰੇ ਜਿਹੜੀਆਂ ਅੰਦਰੂਨੀ ਸੱਟਾਂ ਲੱਗਣੀਆਂ ਤੂੰ ਵੇਖੀ ਕਹਿਣ ਡਿਆ ਕੋਈ ਵੀ ਨੀ ਆਇਆ
ਯਾਰ ਕੋਈ ਵੀ ਨਹੀਂ ਆਇਆ ਸਾਰੇ ਮੈਂ ਦੋ ਮੈਂ ਕਿ ਬੈਠਾ ਰਿਹਾ ਤੁਹਾਨੂੰ ਨਜ਼ਰ ਹੀ ਨਹੀਂ ਆਇਆ ਇਹਨੂੰ ਨਜ਼ਰ ਹੀ ਨਹੀਂ ਆਇਆ ਬੜੀ ਗੱਲ ਯਾਰ ਮੈਨੂੰ ਚਾਹ ਚੜ੍ਹਦੇ ਜਦੋਂ ਤੁਸੀਂ ਆਉਂਦੇ ਹੋ ਬਹਾਨੇ ਲਾਣ ਡੇ ਹੈਗੇ ਹੋ ਤੁਸੀਂ ਬਹਾਨੇ ਲਾ ਰਹੇ ਚਾਹ ਚੜ੍ਹਦੇ ਹਾਂਜੀ ਅੱਲਾ ਦੀ ਕਸਮੇ ਮੈਂ ਜੈਨੂਅਲ ਗੱਲ ਕਰ ਰਿਹਾ ਮੈਂ ਰਾਤ ਨੂੰ ਇਹਦੇ ਕੋਲ ਗਿਆ ਮੈਂ ਕਿਹਾ ਫੈਸਲ ਮੈਂ ਆ ਰਿਹਾ ਮੇਰੀ ਤਬੀਅਤ ਨਹੀਂ ਸਹੀ ਯਾਰ ਮੇਰੇ ਸਾਹਮਣੇ ਤੇ ਮੈਂ ਕਿੱਥੇ ਜਾਵਾਂ ਮੈਂ ਗੱਡੀ ਲੈ ਇਕੱਲਾ ਫਿਰ ਰਿਹਾ ਇਹਨੇ ਕਿਹਾ ਸਾਹ ਜੀ ਮੇਰਿਆ ਲਾਓ ਤੇ ਮੈਂ ਕਿਹਾ ਇੰਨੀ ਤਕਲੀਫ ਆ ਇੰਨਾ ਸਾਰਾ ਕੁਛ ਆ ਇਹਨੇ ਕਿੱਥੇ ਸੋਣਾ ਮੈਂ ਚਲਾ ਗਿਆ ਮੈਂ ਕਿਹਾ ਫੈਸਲ ਯਾਰ ਮੇਰੇ ਨਾ ਮੈਨੂੰ ਇੰਝ ਲੱਗਦਾ ਮੇਰੇ ਨਾ ਇੱਥੇ ਕੋਈ ਜਾਨ ਨਿਕਲੀ ਜਾ ਰਹੀ ਮੈਨੂੰ ਕੋਈ ਘੁੱਟੇ ਫੈਸਲ ਸਾਹਿਬ ਇਹ ਲੰਮੇ ਪਏ ਨੇ ਅਤੇ ਇਹ ਤੂੰ ਲੱਤ ਅੱਗੇ ਕਰ ਤਰਾ ਅਤੇ ਫੈਸਲ ਸਾਹਿਬ ਆਏ ਨੇ ਇੰਝ ਕਰਕੇ ਇੰਝ ਕਰਕੇ ਲੱਤ ਇੰਝ ਕਰਕੇ ਅਤੇ ਇੰਝ ਘੁੱਟਣ ਲੱਗ ਮੈਂ ਕਿਹਾ ਫੈਸਲ ਸਾਹਿਬ ਇਹ ਮੈਨੂੰ ਐਡਾ ਮੈਨੂੰ ਨਾ ਇੰਨਾ ਸ਼ਰਮਿੰਦਾ ਨਾ ਕਰੋ ਉਹ ਤੋਂ 500 ਰੁਪਏ ਦਾ ਬੰਦਾ 500 ਰੁਪਏ ਦਾ ਬੰਦਾ ਆ ਗਿਆ ਬੰਦਾ ਮੈਨੂੰ ਘੁੱਟ ਰਿਹਾ ਵਾ ਅਤੇ ਫੈਸਲ ਸਾਹਿਬ ਇੰਝ ਮੇਰੇ ਨਾਲ ਗੱਲਾਂ ਕਰ ਰਹੇ ਲੰਮੇ ਪਏ ਤੇ ਮੈਂ ਬੰਦਾ ਘੁੱਟ ਰਿਹਾ ਵਾ ਬੰਦਾ ਘੁੱਟਣ ਤੋਂ ਬਾਅਦ ਮੈਂ ਜੇ ਦੇਖਿਆ ਤਾਂ ਫੈਸਲਾ ਬਣ ਜਾਣਾ ਮੈਂ ਕਿਹਾ ਲਓ ਮੈਨੂੰ ਕਹਿੰਦਾ ਸਾਹ ਜੀ ਮੇਰੇ ਨਾਲ ਆ ਜਾਓ ਅਤੇ ਸੁੱਤਾ ਉਹ ਮੈਨੂੰ ਘੁੱਟ ਰਿਹਾ ਤਾਂ ਫੈਸਲਾ ਸੁੱਤੇ ਨੇ ਅਤੇ ਕਹਿੰਦਾ ਮੈਨੂੰ ਚਾਹ ਹੀ ਬੜਾ ਚੜ੍ਹਦਾ ਯਾਰ ਅੱਛਾ ਅਸੀਂ ਨਹੀਂ ਗਏ ਕੀ ਕਰ ਲੇਗਾ ਤੂੰ ਸਾਹ ਜੀ ਮੈਨੂੰ ਪਤਾ ਤਾਂ ਲੱਗ ਗਿਆ ਤੁਹਾਡਾ ਹਾਂ ਬਸ ਠੀਕ ਹੈ ਪਤਾ ਲੱਗ ਗਿਆ ਅਸੀਂ ਵੀ ਇਹੀ ਚਾਹੁੰਦੇ ਸਾਂ ਤੈਨੂੰ ਪਤਾ ਲੱਗੇ ਸਾਂ ਮੈਨੂੰ ਪਤਾ ਉਦੋਂ ਦਾ ਸਾਰੀ ਦੁਨੀਆ ਮੈਨੂੰ ਬਸ ਮੈਂ ਦੱਸਣ ਕੋ ਤਿਆਰ ਮੈਨੂੰ ਸਾਰੀ ਦੁਨੀਆ ਕਹਿ ਰਹੀ ਸੀ ਮੈਂ ਕਿਹਾ ਨਹੀਂ ਮੇਰਾ ਉਸਤਾਦ ਇੰਜ ਦਾ ਯਾਰ ਦੁਨੀਆ ਮੈਂ ਮੰਨ ਰਿਹਾ ਹੀ ਨਹੀਂ ਯਾਰ ਕਿਸ ਟਾਈਮ ਦੁਨੀਆ ਸਹੀ ਕਹਿੰਦੀ ਕੀ ਕਰਦੇ ਯਾਰ ਮੈਂ ਕਿਹਾ ਮੇਰਾ ਉਸਤਾਦ ਤੇ ਫਰਿਸ਼ਤਾ ਵਾ ਮੈਂ ਗਿਆ ਵਾਂ ਉਸਤਾਦ ਜੀ 에ਅਰ ਫਰੈਸ਼ਨਰ ਇੰਨੀ ਸੁੱਟਦਾ 에ਅਰ ਫਰੈਸ਼ਨਰ ਉਸਤਾਦ ਜੀ ਇਹਨੇ ਇੱਕ ਮਿੰਟ ਆ ਜਾ ਤੂੰ ਮੈਨੂੰ ਫਰਿਸ਼ਤਾ ਸਮਝਦਾ ਸੀ ਹਾਂਜੀ ਉਸਤਾਦ ਜਦੋਂ ਤੈਨੂੰ ਮੈਂ ਨਜ਼ਰ ਨਹੀਂ ਆਇਆ ਫਰਿਸ਼ਤੇ ਨਜ਼ਰ ਨਹੀਂ ਆਉਂਦੇ ਅੱਜ ਰੋਜ਼ਿਆਂ 'ਚ ਕਦੋਂ ਆਉਂਦੇ ਤੁਸੀਂ ਰੋਜ਼ਿਆਂ 'ਚ ਤਾਂ ਆਉਂਦੇ ਰੋਜ਼ਿਆਂ 'ਚ ਸੱਟ ਲੱਗੀ ਸੀ ਰੋਜ਼ਿਆਂ 'ਚ ਫਰਿਸ਼ਤੇ ਨਜ਼ਰ ਆਉਂਦੇ ਆ ਰਿਸ਼ਤੇਦਾਰ ਨਜ਼ਰ ਆਉਂਦੇ ਆ ਰਿਸ਼ਤੇਦਾਰ ਨਹੀਂ ਨਜ਼ਰ ਆਉਂਦੇ ਯਾਰ ਫੈਸਲ ਸਾਹਿਬ ਤੁਹਾਡੇ ਆਉਣ ਦੀ ਸਾਨੂੰ ਭਾਜੀ ਕੀ ਕਾਹਦੀ ਮੈਂ ਗਿਲੇ ਸ਼ਿਕਵੇ ਕਰਨ ਆਇਆ ਗਿਲੇ ਸ਼ਿਕਵੇ ਸਾਹਿਬ ਜੀ ਮੇਰੇ ਇੱਕ ਯਾਰ ਨੇ ਘਿਓ ਭੇਜਿਆ ਦੇਸੀ 15 ਦਿਨ ਹੋ ਗਏ ਇਹਦੇ ਕੋਲ ਪਿਆ ਇਹਨੇ ਮੈਨੂੰ ਨਹੀਂ ਦਿੱਤਾ ਠੀਕ ਹੈ ਅੱਲਾ ਪਾਕ ਦੀ ਕਸਮ ਹੈ ਤੁਹਾਨੂੰ ਪਹੁੰਚ ਗਿਆ ਨਾ ਠੀਕ ਹੈ ਸਾਹਿਬ ਜੀ 3 ਕਿਲੋ ਘਿਓ ਤੁਹਾਡਾ ਭੇਜਿਆ 3 ਕਿਲੋ ਮੇਰਾ ਭੇਜਿਆ 3 ਕਿਲੋ ਇਹਦਾ ਭੇਜਿਆ ਉਹਨੇ 10 ਕਿਲੋ ਘਿਓ ਭੇਜਿਆ ਕਹਿੰਦਾ 4 ਕਿਲੋ ਉਸਤਾਦ ਨੂੰ ਦੇ ਦੇਣਾ 3-3 ਕਿਲੋ ਫੈਸਲ ਭਾਈ ਤੁਸੀਂ ਰਾਜ਼ੀ ਨਹੀਂ ਕਰਨਾ ਇਹੋ ਮੈਂ ਕਿਹਾ ਠੀਕ ਹੋ ਗਿਆ ਕੋਈ ਇਸ਼ੂ ਨਹੀਂ ਮੈਂ ਕਿਹਾ ਯਾਰ ਮੈਂ ਤਾਂ ਨਹੀਂ ਆ ਸਕਦਾ ਕਹਿੰਦਾ ਮੈਂ ਫਰੀਦ ਨੂੰ ਭੇਜਤਾ ਫਰੀਦ ਤੁਹਾਨੂੰ ਦੇ ਦੇਗਾ ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨਾ ਦਿੱਤਾ ਤੇ ਉਹਨਾਂ ਨੇ ਕਿੰਨਾ ਦਿੱਤਾ ਨਾਲ ਤੁਹਾਡੇ ਲਈ ਉਹਨੇ ਖੋਇਆ ਭੇਜਿਆ ਠੀਕ ਹੈ ਠੀਕ ਹੈ ਖੋਇਆ ਭੇਜਿਆ ਜੀ ਮੈਨੂੰ ਇਹ ਕੁਛ ਨਹੀਂ ਮਿਲਿਆ ਇੰਨੀ ਡਿਟੇਲ ਮੈਨੂੰ ਇਹਨੇ ਇੰਨਾ ਆ ਗਿਆ ਸਾਹ ਜੀ ਉਹ ਫਲਾਣਾ ਨਹੀਂ ਸੀ ਉਹਨੇ ਘਿਓ ਭੇਜਿਆ ਦੇ ਸੀ ਮੈਂ ਕਿਹਾ ਚੱਲ ਠੀਕ ਹੈ ਉਹਨੇ ਵੀਡੀਓ ਬਣਾ ਲਈ ਇੰਨਾ ਨਹੀਂ ਤੁਹਾਨੂੰ ਪਤਾ ਕਿੰਨਾ ਭੇਜਿਆ ਤੁਸੀਂ ਤੁਹਾਡੇ ਕੋਲ ਆਇਆ ਘਿਓ ਕਿੱਥੇ ਘਿਓ ਜੀ ਘਿਓ ਤੁਸੀਂ ਉਦਣ ਮੈਂ ਤੁਹਾਨੂੰ ਦਿੱਤਾ ਨਾ ਟੀਨ ਲਿਆ ਕੇ ਉਸਤਾਦ ਜੀ ਖੁਦਾ ਦੀ ਕਸਮ ਹੈ ਇਹਨੇ ਉਸ ਬੰਦੇ ਨੂੰ ਕਿਹਾ ਕਿ ਦੇ ਤਾਂ ਮੈਂ ਮੈਨੂੰ ਉਹਦਾ ਫੋਨ ਆਇਆ ਫੈਸਲੀ ਯਾਰ ਉਹ ਘਿਓ ਮਿਲ ਗਿਆ ਮੈਂ ਕਿਹਾ ਯਾਰ ਸੋਰੀ ਯਾਰ ਫਰੀਦ ਕਹਿੰਦਾ ਫਰਾਡ ਜੇ ਹੈਗਾ ਵਾ ਕੋਈ ਐਸਾ ਤੰਟਿਕ ਗੱਲ ਨਹੀਂ ਹੈ ਠੀਕ ਹੈ ਉਹ ਕਹਿੰਦਾ ਅੱਲਾ ਦੀ ਕਸਮ ਉਹਨੇ ਕਸਮ ਖਾਧੀ ਉਹਨੇ ਮੈਨੂੰ ਰਸੀਦ ਵੀ ਭੇਜੀ ਰਸੀਦ ਮੈਂ ਮੈਨੂੰ ਸੈਂਡ ਕੀਤੀ ਕਹਿੰਦਾ 4 ਕਿਲੋ ਘਿਓ ਤੁਹਾਡਾ ਦੇਸੀ ਭੇਜਿਆ 3 ਕਿਲੋ ਮੇਰਾ ਤੇ 3 ਕਿਲੋ ਕਹਿੰਦਾ ਇਹਨਾਂ ਦਾ ਫੈਸਲ ਭਾਈ ਠੀਕ ਹੈ ਨਾ ਫਿਰ ਮੈਂ ਕਿਹਾ ਯਾਰ ਬਾਕੀਆਂ ਨੂੰ ਕਿਉਂ ਨਹੀਂ ਕੀਤਾ ਕਹਿੰਦਾ ਤੁਸੀਂ ਪਤਾ ਕੀ ਕਰੋ ਤੁਸੀਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਨਾ ਇਹਨੂੰ ਸੈਂਡ ਕਰ ਦਿਓ ਆਪਣੇ ਮੂੰਹੋਂ ਕਹਿ ਕੇ ਕਿ ਤੁਸੀਂ ਕਿੰਨਾ ਭੇਜਿਆ ਕੀ ਭੇਜਿਆ ਤੇ ਕਿਹਦਾ ਕਿਹਦਾ ਕਿੰਨਾ ਕਿੰਨਾ ਭੇਜਿਆ ਇਹ ਵੀ ਦੱਸ ਦੇਣਾ ਕਿ ਇੰਨਾ ਇਹਦਾ ਸੀ ਇਹਨਾਂ ਦਾ ਆ ਗੰਮ ਹੋ ਜਾਵੇ ਯਾਰ ਸ਼ੁਕਰ ਸਾਹ ਜੀ ਮੈਂ ਮੈਂ ਜਾਨਵਰ ਕਹਿਣ ਰਿਹਾ ਮੈਂ ਹੁਣ ਹੀ ਅੱਲਾ ਦੀ ਅੱਜ ਤੂੰ 4 ਕਿਲੋ ਘਿਓ ਸਾਹ ਜੀ ਉਹਨੇ ਹੋਇਆ ਲੈਣਾ ਭੇਜਿਆ ਉਸਤਾਦ ਲਈ ਓ ਯਾਰ ਉਹ ਵੀਡੀਓ ਆ ਜਾਂਦੀ ਨਾ ਠਹਿਰ ਜਾ ਇੱਕ ਮਿੰਟ ਨਹੀਂ ਤੂੰ ਮੈਨੂੰ ਅੰਦਰ ਆ ਕੇ ਇਹ ਗੱਲ ਜਾਨਵਰ ਕਹੀ ਆ ਤੇ ਸਾਹ ਜੀ ਦੇਸੀ ਘਿਓ ਆਇਆ ਹਾਂਜੀ ਉਹ ਕਿੱਥੇ ਆ ਉਹਨੇ ਲਿਆ ਕੇ ਦਿੱਤਾ ਡੱਬਾ ਕਿੱਥੇ ਆ ਕਿੰਨਾ ਕ ਕਿਲੋ ਉਹ ਤੇ ਕਿਲੋ ਸੀ ਹਾਂਜੀ ਉਹ ਲਓ ਉਹ ਤੇ ਕਿਲੋ ਸੀ ਤੇ ਖੋਇਆ ਖੋਇਆ ਲੀਟਰ ਲੀਟਰ ਵਾਲੀ ਬੋਤਲਾਂ ਅੱਛਾ ਉਸਤਾਦ ਜੀ ਉਹਨੇ ਇਹਨੇ ਉਹਨਾਂ ਨੂੰ ਫੋਨ ਕਰਕੇ ਨਾ ਅਹਿਸਾਨ ਭਾਈ ਨੂੰ ਪਤਾ ਕੀ ਕਹਿੰਦਾ ਕਹਿੰਦਾ ਫਰੀਦ ਨੇ ਤੇ ਉਹ ਇੱਥੇ ਰੌਲਾ ਪਾਇਆ ਕਹਿੰਦਾ ਉਹ 2 ਨੰਬਰ ਘਿਓ ਭੇਜ ਉਹ ਜਿਹੜਾ ਉਹਨੇ ਸਿਆਲਕੋਟ ਵਾਲੇ ਭਾਈ ਉਹ ਦੁੱਧ ਹੀ ਨਹੀਂ ਜਿਹੜਾ ਤੁਹਾਡਾ ਫੈਨ ਜਿਹੜਾ ਯਾਰ ਸਿਆਲਕੋਟ ਵਾਲਾ ਨਹੀਂ ਡਸਕੇ ਵਾਲਾ ਡਸਕੇ ਕਿ ਕਿੱਥੇ ਫਰੀਦ ਕੇ ਜਾਨੀ ਮਿਲਕ ਸ਼ਾਪ ਵਾਲਾ ਜਾਨੀ ਮਿਲਕ ਉਹਨੇ ਆਹੋ ਐਸਨ ਭਾਈ ਯਾਰ ਉਹ ਜਿਹੜੇ ਜੱਟ ਹਾਂਜੀ ਉਸਤਾਦ ਜੀ ਉਹਨੇ ਉਹਨੂੰ ਜੁਰਮਾਨੇ ਜੁਰਮਾਨੇ ਇਹ ਕਹਿੰਦਾ ਮੈਂ ਆਪਣੇ ਮੁਰਸ਼ਦਾਂ ਦਾ ਉਹ ਕੋਲ ਓਕੇ ਕੀਤਾ ਵਾ ਮੈਂ ਮਿਲਾਵਟ ਨਹੀਂ ਕਰ ਰਿਹਾ ਕਹਿੰਦਾ ਖਾਲਸ ਮੈਂ ਸਿਰਫ ਚੈਕਿੰਗ ਵਾਸਤੇ ਭੇਜਿਆ ਜਾਨੀ ਸਾਹਿਬ ਨੂੰ 2-3 ਕਿਲੋ ਘਿਓ ਨਾਲ ਖੋਇਆ ਕਹਿੰਦਾ ਜੀ ਇਹ ਚੈੱਕ ਕਰਕੇ ਦੱਸਣ ਉਹ ਨਹੀਂ ਯਾਰ ਮੈਨੂੰ ਮੈਨੂੰ ਕਦੀ ਲੋੜ ਝੂਠ ਬੋਲਣ ਦੀ
ਸ਼ੋਅ ਤੋਂ ਬਾਅਦ ਮੈਂ ਉਸਤਾਦ ਦੀ ਫੋਨ ਤੇ ਗੱਲ ਕਰਾ ਦੇਣੀ ਸ਼ੋਅ ਦੇ ਵਿੱਚ ਕਰਾਓ ਸ਼ੋਅ ਦੇ ਵਿੱਚ ਕਰਾਓ ਜੇ ਪਿਓ ਦੇ ਨਾਲ ਕਰਾਓ ਸ਼ੋਅ ਚ ਅੱਛਾ ਯਾਰ ਮੇਰੀ ਗੱਲ ਸੁਣ ਪਹਿਲੀ ਤੇ ਗੱਲ ਆ ਉਹਨੇ ਥੋੜਾ ਭੇਜਿਆ ਬਹੁਤਾ ਪਰ ਇਹਨੂੰ ਉਹਨੇ ਕਿਉਂ ਭੇਜਿਆ ਨਹੀਂ ਨਹੀਂ ਉਸਤਾਦ ਜੀ ਓਏ ਖਬਰਦਾਰ ਅੱਜ ਤੋਂ ਬਾਅਦ ਇਹਨੂੰ ਕੋਈ ਚੀਜ਼ ਭੇਜੀ ਤੁਸੀਂ ਹਾਂਜੀ ਉਹਨਾਂ ਨੇ ਇਸ ਤੋਂ ਭੇਜਿਆ ਕਿ ਮੈਨੂੰ ਉਹਨਾਂ ਕਿਹਾ ਡੈਮੋ ਤੇ ਤੂੰ ਚਲੇ ਜਾਏਗਾ ਇਹਦੀ ਵੀ ਲੱਤ ਟੁੱਟੀ ਆ ਉਹ ਚੱਲੇ ਚੱਲ ਫਿਰ ਵਸੀਮ ਉਹ ਸਾਜੀ ਜੋ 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 ਸਾਜੀ ਵਸੀਮ ਭਾਈ ਨੇ ਸ਼ਲਟਾਂ ਭੇਜੀਆਂ ਤੁਹਾਡੇ ਲਈ ਉਹ ਕਿੱਥੇ ਆ ਕਿੱਥੇ ਹੀ ਸ਼ਲਟਾਂ ਦੱਸ ਨਾ ਜਿਹੜੀ ਰੋਜ਼ ਬਦਲ ਕੇ ਆਪ ਆ ਰਿਹਾ ਉਹ ਫਿਰ ਤੁਹਾਡੇ ਲਈ ਭੇਜੀਆਂ ਤਸਦੀਕ ਕਰ ਲੈਣਾ ਤੁਹਾਡੀ ਲੱਤ ਦਾ ਕੀ ਹਾਲ ਲੱਤ ਮੇਰੀ ਆ ਵੇਖ ਲੋ ਸਾਹਿਬ ਹਾਲ ਕੀ ਹੈ ਵੈਸੇ ਜੀ ਹਾਲ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਸਾਹਿਬ ਜੀ ਵਾਕਿਆ ਹੀ ਨੀ ਭੁੱਲਦੇ ਮੈਂ ਉਹ ਜਦੋਂ ਤੁਹਾਨੂੰ ਮੈਂ ਦੱਸਿਆ ਨਾ ਕਿ ਚਾਰ ਜਿਹਾ ਬਣਿਆ ਹਸਪਤਾਲ ਜਦੋਂ ਮੈਨੂੰ ਲੈ ਕੇ ਗਏ ਅੱਲਾ ਮਾਫ ਕਰ ਦੇਵੇ ਕਹਿਣਾ ਨਹੀਂ ਚਾਹੀਦਾ ਹਸਪਤਾਲ ਦੇ ਵਿੱਚ ਕਹਿੰਦੇ ਜੀ ਫੈਸਲ ਰਾਮੇ ਸਾਡੇ ਵਾਰਡ ਦੀ ਰੌਣਕ ਹੈ ਨਾ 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 ਵਾਰਡ ਦੀ ਰੌਣਕ ਹੈ ਬਈ ਦਰਦ ਨਾ ਖਾਪੀ ਮੈਂ ਇੰਨੀ ਪਾਈ ਹੋਈ ਸੀ ਸਾਰੇ ਇੱਧਰ ਉੱਧਰ ਖਲੋਤੇ ਠੀਕ ਹੈ ਤੇ ਖੈਰ ਮੈਨੂੰ ਨਾ ਉਸਤਾਦ ਜੀ ਜਦੋਂ ਪਰੇਡ ਹੋਇਆ ਨਾ ਮੇਰਾ ਉਦੋਂ ਮੈਂ ਹੈਰਾਨ ਹੋਇਆ ਸੀ ਉਸਤਾਦ ਜੀ ਕਿਉਂਕਿ ਇਹਦੇ ਹੱਥ ਨਹੀਂ ਸੀ ਲੱਗ ਰਿਹਾ ਹੱਥ ਲੱਗਣ ਕੋਈ ਇੰਜ ਵੀ ਨਹੀਂ ਕਰਦਾ ਸੀ ਨਾ ਤੇ ਮੈਂ ਪੁੱਠੇ ਹੱਥ ਦੀ ਲੱਤ ਲੁੱਤ ਜੋ ਵੀ ਮੇਰੇ ਕੋਲ ਹੁੰਦਾ ਸੀ ਮੈਂ ਆਪਣਾ ਦਫਾ ਕਰਦਾ ਸੀ ਉਹ ਮੈਨੂੰ ਉਹਨੇ ਜਦੋਂ ਓਪਰੇਸ਼ਨ ਥੀਏਟਰ ਉਸਤਾਦ ਜੀ ਲੈ ਕੇ ਗਏ ਨੇ ਨਾ ਉਹਨਾਂ ਨੇ ਕਿਹਾ ਫੈਸਲ ਸਾਹਿਬ ਤਕਲੀਫ ਹੋਣੀ ਹੈ ਤੁਹਾਨੂੰ ਜਦੋਂ ਅਸੀਂ ਤੁਹਾਨੂੰ ਉੱਪਰ ਬਿਠਾਉਣਾ ਇਸ ਤਰ੍ਹਾਂ ਉਦੋਂ ਥੋੜ੍ਹੀ ਜਿਹੀ ਤਕਲੀਫ ਹੋਣੀ ਹੈ ਠੀਕ ਹੈ ਅਤੇ ਮੈਂ ਉਹਨੂੰ ਕਿਹਾ ਜੇ ਬਹੁਤੀ ਹੋਈ ਤਾਂ ਕੌਣ ਜ਼ਿੰਮੇਦਾਰ ਹੈ ਕਹਿੰਦਾ ਮੈਂ ਜ਼ਿੰਮੇਦਾਰ ਹਾਂ ਹੈ ਠੀਕ ਕਹਿੰਦਾ ਫਿਰ ਉਸ ਤੋਂ ਬਾਅਦ ਤੁਹਾਡੇ ਲੱਕ ਦੇ ਵਿੱਚ ਨਾ ਦੋ ਇੰਜੈਕਸ਼ਨ ਲੱਗਣੇ ਨੇ ਇੰਨੀ ਇੰਨੀ ਸੂਈ ਜਿਵੇਂ ਉਹ ਨਹੀਂ ਚੱਕਰੀ ਦੀ ਸ਼ੂਗਰ ਸ਼ੂਗਰ ਚੱਕਰੀ ਦੀ ਕਹਿੰਦਾ ਉਹ ਇੰਨੀ ਕਿਧਰ ਹੁਣ ਉਸਤਾਦ ਜੀ ਉਸ ਬੰਦੇ ਨੇ ਮੈਨੂੰ ਇੰਜ ਕਰਕੇ ਬਿਠਾਇਆ ਮੈਨੂੰ ਕਿੰਨੀ ਦਰਦ ਹੋਈ ਫਿਰ ਉਹਨੇ ਮੇਰੇ ਟੀਕੇ ਲਾਏ ਨੇ ਟੀਕੇ ਲਾਉਣ ਤੋਂ ਬਾਅਦ ਉਹਨਾਂ ਮੈਨੂੰ ਕਹਿੰਦਾ ਜੀ ਪੈਰ ਹਿਲਾ ਆਪਣੇ ਮੈਂ ਕਿਹਾ ਨਹੀਂ ਹਿੱਲ ਰਹੇ ਸੂਈਆਂ ਜੀਆਂ ਚੁੱਭ ਲਵਾਂ ਕਹਿੰਦਾ ਸੁਣ ਹੋ ਗਏ ਇੱਕ ਕਰੈਕਟਰ ਫਰੀ ਸਾਹਿਬ ਆਇਆ ਉਹਨੇ ਮੇਰੀ ਲੱਤ ਫੜੀ ਅਤੇ ਇੱਥੇ ਮੋਢੇ 'ਤੇ ਰੱਖ ਕੇ ਇੰਜ ਖਿੱਚਣ ਲੱਗ ਪਿਆ ਤੇ ਮੈਂ ਇੰਜ ਲੰਮੇ ਪੈ ਗਏ ਉਹਨੂੰ ਵੇਖਣ ਡਿਆ ਕਿ ਆਹ ਕੀ ਕਰਨ ਡਿਆ ਟੁੱਟੀ ਮੈਂ ਕਿਹਾ ਯਾਰ ਮੈਨੂੰ ਕੁਛ ਹੋਣ ਕਿਉਂ ਨਹੀਂ ਡਿਆ ਮੈਂ ਕਿਹਾ ਯਾਰ ਆਹ ਲੱਤ 'ਤੇ ਹੱਥ ਨਹੀਂ ਲੱਗਣ ਡਿਆ ਅਤੇ ਬਿਲਕੁਲ ਮੈਨੂੰ ਰਿਲੈਕਸ ਨਹੀਂ ਕਰਕੇ ਇੰਜ ਕਰਕੇ ਖਿੱਚੀ ਜਾ ਰਿਹਾ ਖਿੱਚੀ ਜਾ ਰਿਹਾ ਮੈਂ ਵੇਖਣ ਫਿਰ ਮੈਂ ਕਿਹਾ ਸੁਣ ਕੀਤਾ ਹੋਇਆ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਮੈਨੂੰ ਬੇਹੋਸ਼ ਨਹੀਂ ਕਰਦਾ ਤੂੰ ਕਹਿੰਦਾ ਨਹੀਂ ਫੋਨ ਕਰ ਰਿਹਾ ਅਗਰ ਤੈਨੂੰ ਬੇਹੋਸ਼ ਕੀਤਾ ਨਾ ਕਹਿੰਦਾ ਤੇਰੀ ਸਿਹਤ ਖਾਨਦਾਨੀ ਬੰਦਾ ਤੂੰ ਮਸ਼ੀਨਾਂ ਵਗੈਰਾ ਖਾਨਦਾਨ ਨੂੰ ਪਤਾ ਵੀ ਲੱਗ ਗਿਆ ਆਹੋ ਉਹਨੂੰ ਪਤਾ ਲੱਗ ਗਿਆ ਨਾ ਕਹਿੰਦਾ ਯਾਰ ਉਹ ਸਿਹਤਮੰਦ ਤੂੰ ਠੀਕ ਹੈਗਾ ਤੇ ਕੋਈ ਲੋੜ ਨਹੀਂ ਹੈ ਡੋਜ ਜਿਹੜੀ ਹੈ ਨਾ ਉਹ ਜਿਹੜੀ ਹੁੰਦੀ ਹੈ ਫੈਂਟਿੰਗ ਕਰਨ ਵਾਲੀ ਬੇਹੋਸ਼ ਕਰਨ ਵਾਲੀ ਉਹਦੇ ਵਿੱਚ ਕਹਿੰਦਾ ਫਾਇਦਾ ਕੋਈ ਨਹੀਂ ਹੈਗਾ ਉਹਨਾਂ ਨੇ ਫਿਰ ਉਸਤਾਦ ਜੀ ਲੱਤ ਜਦੋਂ ਮੇਰੀ ਨਾ ਜੋੜ ਜੋੜ ਸਿੱਧੇ ਕੀਤੇ ਮੈਂ ਉਹਨੂੰ ਕਿਹਾ ਕਰ ਤੂੰ ਬੇਫਿਕਰ ਹੋ ਗਏ ਹੋਰ ਗੱਲ ਸੁਣਾ ਲੈ ਉਸਤਾਦ ਜੀ ਕਿਉਂਕਿ ਸਿੱਧੀ ਸਾਫ ਗੱਲ ਸੱਟਾਂ ਜਵਾਨਾਂ ਨੂੰ ਲੱਗਦੀਆਂ ਨੇ ਸੱਟਾਂ ਜਵਾਨਾਂ ਦੀ ਸ਼ਾਨ ਹੈ ਠੀਕ ਹੈ ਉਹਨਾਂ ਨੇ ਫਿਰ ਉਹ ਇੱਕ ਵਰਮਾ ਫੜਿਆ ਐਡਾ ਫਰੀ ਸਾਹਿਬ ਕਾਲ ਕਾਬਲ ਉਹ ਜਿਹੜਾ ਨੀ ਉਹ ਜਿਹਦੇ ਨਾਲ ਕਿੱਲ ਨਹੀਂ ਨਹੀਂ ਜਿਹਦੇ ਨਾਲ ਕਿੱਲ ਠੋਕੀ ਦੇ ਆ ਆਹੋ ਆਹੋ ਮੈਨੂੰ ਸਮਝ ਆ ਗਈ ਕਰਕੇ ਜਿਹੜਾ ਹੁੰਦਾ ਵਾ ਸਹੀ ਐਡੀ ਲੰਬੀ ਸੀਗੀ ਉਹਨੇ ਇੱਧਰੋਂ ਇੰਜ ਕਰਕੇ ਕੱਢਿਆ ਮੈਂ ਵੇਖਣ ਡਿਆ ਇੱਧਰੋਂ ਕੱਢ ਦਿੱਤਾ ਉਸਤਾਦ ਜੀ ਵਰਮਾ ਉਹ ਯਾਰ ਫੈਸਲ ਖੁਦਾ ਦਾ ਨਾਂ ਯਾਰ ਜੋ ਵੀ ਹੋ ਗਿਆ ਛੱਡ ਇਹਨੂੰ ਤੂੰ ਹੁਣ ਦੱਸ ਕੀ ਹਾਲ ਆ ਹੁਣ ਹੀ ਤਾਂ ਮੈਂ ਤੁਹਾਨੂੰ ਦੱਸਣ ਲੱਗਾ ਉਹਨੇ ਵਰਮਾ ਜਦੋਂ ਇੱਧਰੋਂ ਪਾਇਆ ਤੇ ਨਾਲ ਨਾ ਇੱਕ ਪਲੇਟ ਮੰਗਾਈ ਉਹਨੇ ਪਲੇਟ ਕਹਿੰਦਾ ਯਾਰ ਜਾਨੀ ਸਾਹਿਬ ਹੁਣ ਗੋਲੀ ਖਾਧੀ ਆ ਤੇਰੀ ਮਿਹਰਬਾਨੀ ਆ ਤੈਨੂੰ ਖੁਦਾ ਦਾ ਵਾਸਤਾ ਉਹ ਹੋ ਗਿਆ ਜੋ ਵੀ ਜਿੱਥੇ ਵੀ ਉਹਨੇ ਜੋ ਪਾਇਆ ਕੱਢਿਆ ਹੁਣ ਦੀ ਦੱਸ ਕੀ ਕੰਡੀਸ਼ਨ ਆ ਹੁਣ ਦੀ ਉਸਤਾਦ ਜੀ ਤੁਹਾਨੂੰ ਮੈਂ ਕੰਡੀਸ਼ਨ ਦੱਸਾਂ ਜਦੋਂ ਦਾ ਪਰੇਡ ਹੋਇਆ ਨਾ ਓਕੇ ਮੈਂ ਖਿਲਾਫ ਸੀਗਾ ਭਾਈ ਪਰੇਡ ਦੇ ਮੈਂ ਭਲਵਾਨ ਦੇ ਚੱਕਰਾਂ ਸੀ ਭਲਵਾਨ ਫੁੱਟੇ ਫਟੇ ਲਾ ਗਏ ਲੇਕਿਨ ਉਸਤਾਦ ਜੀ ਅੱਲਾ ਉਹਦੀ ਜ਼ਿੰਦਗੀ ਕਰੇ ਮੈਂ ਤੁਹਾਨੂੰ ਦੁਕਾਨਾਂ ਵਾਂ ਖੋਲ ਕੇ ਓ ਯਾਰ ਠੀਕ ਆ ਨਾ ਠੀਕ ਉਹਨੇ ਇੱਥੋਂ ਇੰਨਾ ਕੁ ਪਾਲ ਪਾਇਆ ਠੀਕ ਯਾਰ ਉਹਨੇ ਵੇਖਣ ਤੇ ਦਿਓ ਪੁੱਛਣ ਤੇ ਦਿਓ ਸਾਨੂੰ ਉਹਨੇ ਉਸਤਾਦ ਜੀ ਇੱਕ ਪਾਲ ਪਾਇਆ ਇੰਨਾ ਯਾਰ ਤੂੰ ਨਾ ਆਪਣੇ ਚ ਤੇ ਮੇਰੇ ਚ ਪਾੜ ਪਵਾ ਲੈਣਾ ਉਸਤਾਦ ਜੀ ਸੁਣ ਲਓ ਕਿਤੇ ਆਪਰੇਸ਼ਨ ਕਰਨਾ ਹੀ ਪੈ ਜਾਂਦਾ ਚਲ ਵੀ ਤਾਂ ਅੱਛਾ ਉਸਤਾਦ ਜੀ ਉਹਨੇ ਪਲੇਟ ਪਾਈ ਹੈ ਠੀਕ ਹੈ ਪਾੜ ਪਾ ਕੇ ਪਾੜ ਪਾ ਕੇ ਨਹੀਂ ਉਹ ਯਾਰ ਉਹਨਾਂ ਕੋਲ ਉਸਤਾਦ ਜੀ ਇੱਕ ਹੁੰਦਾ ਕਟਰ ਉਹ ਕਟਰ ਵਾਲ ਨਾਲੋਂ ਬਰੀਕ ਤੇ ਤਲਵਾਰ ਗੱਲ ਤੇ ਸੁਣੋ ਮੈਂ ਨਹੀਂ ਉਹ ਯਾਰ ਗੱਲ ਭਾਈ ਜਾ ਉਹ ਨਹੀਂ ਭਾਈ ਜਾ ਇੱਕ ਅਸੀਂ ਆਏ ਆ ਤਾਂ ਤੁਸੀਂ ਉਧਰ ਅੱਛਾ ਕਟਰ ਪਾਇਆ ਉਹਨਾਂ ਨੇ ਕਟਰ ਭਾਈ ਜੀ ਫਰੀ ਸਾਹਿਬ ਵਾਲ ਨਾਲੋਂ ਬਰੀਕ ਕਟਰ ਪਾ ਤਲਵਾਰ ਨਾਲੋਂ ਤਿੱਖਾ ਹੁੰਦਾ ਵਾ ਕਟਰ ਫਿਰ ਉਹਨਾਂ ਨੇ ਭਾਈ ਪਾ ਕੇ ਪਲੇਟ ਪਾਤੀ ਟਾਂਗੇ ਲਾਤੇ ਹੁਣ ਮੈਂ ਠੀਕ ਆ ਓਏ ਅੱਲਾ ਖੈਰ ਕਰੇਗਾ